संगत टीवी दे समूह दर्शकों नू सत श्री अकाल, वाहिगुरु जी का खालसा, वाहिगुरु जी की फतेह। NRI प्रोग्राम लैके जिस तरह आपकी सेवा विच हाजिर हुंदे रहे हां, ते अज मैं अपने दर्शकों नू इह दसना चाहुंदा हां कि अज दा जे इह प्रोग्राम है इंडिया पंजाब दे विच जलंधर दे विच 85 ग्रीन पार्क कूल रोड जलंधर दे विच, जिथे कि अज साडे नाल डॉक्टर अश्विनी कुमार जी, जिन्हां नूं कि आपने NRI प्रोग्रामां दे विच कई बार टैलीफोन ते कॉल लई सुनिया, जिन्हां दा कि एक बड़ा वड्डा दफ्तर है, अज असीं उन्हां दे दफ्तर विच इह प्रोग्राम रिकॉर्ड कर रहे हां। आप दर्शकों ने बहुत सारिया ने फोन लैके उन्होंने गल्लां बातां भी कीतियां, क्योंकि मैं बहुत सारे होर भी सज्जणां नाल गल्लां बातां कीतियां, पर मैनू साडे मुताबक NRI भैणां भरावां दे मुताबक जे कोई सही जां जो इंसाफवंद जां सानू रस्ता दिखाउण लई मिलिया ते ओह हन डॉक्टर अश्विनी कुमार जी, जिन्हां दे कोलों असीं आपां बहुत NRI भैण भरा मदद लै सकते हाँ, अपनी हरासमेंट नूं खत्म करा सकते हाँ, ते वह भी NRI भैणां भरावां लई इन्ने तत्पर रहिंदे हन। जिस तरह हुणे हुणे गवर्नमेंट दे विच चेंज आई, वह बड़े इस गल लई सरगर्म हन कि असी NRI भैणां भरावां लई चंगे तो चंगीआं सहूलतां प्रदान करवाईए गवर्नमेंट दे नाल। उन्हां दा हर वक्त नवें मिनिस्टरां नाल वी राबता रहिंदा है। सो इह मैं अज बड़ी खुशी महसूस करता हाँ कि जलंधर दे विच आके यह प्रोग्राम जिहड़ा है वह रिकॉर्ड किया जा रहा, जो आप दी सेवा विच रखांगे। सो उन्हां तों जिहड़े मसले साडे आउंदे हन उन्हां बारे भी गल करांगे। सब तों पहलां तो मैं डॉक्टर अश्विनी कुमार जी का वेलकम करदा हाँ, धन्नवाद करदा हाँ कि जिन्हां ने अपना कीमती समां छड्ड के साडे नाल गल्लबात करन दा समां कढ़िया है। सो मैं सब तो पहला जी तुहाडा वेलकम धन्नवाद करदा जिहड़ा तुसीं इह सानूं समां दित्ता। ते बाकी इह प्रोग्राम जिहड़ा हैगा इह आप नूं पता ही है कि NRI भैणां भरावां लई तां असीं तुहाडे कोल पहुंचे हाँ कि उहनां नूं कोई ना कोई सहूलत मिल सके, उहनां दे जिहड़े मन दीआं परेशानियां हन उह असीं कुछ दूर कर सकीए, क्योंकि साडे नाल इत्थे इन्नियां वधीकियां हुंदियां, बैंकां विच जिहड़ा साडा पैसा ਉਹ ਨਹੀਂ ਨਿਕਲਦਾ, ਜਾਂ ਜ਼ਮੀਨਾਂ ਦੀਆਂ ਪ੍ਰੋਬਲਮ, ਬਹੁਤ ਸਾਰੇ ਟੈਕਸ ਦੀ ਪ੍ਰੋਬਲਮ ਆਉਂਦੀ ਹੈ। ਸੋ ਇਸ ਕਰਕੇ ਸਾਰੀਆਂ ਹੀ ਗੱਲਾਂ ਆਪਾਂ ਉਹਨਾਂ ਨੂੰ ਪੁੱਛਾਂਗੇ। ਸੋ ਮੈਂ ਆਪਣੇ ਅਸ਼ਨੀ ਕੁਮਾਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਜਿਹੜਾ NRI ਭੈਣ ਭਰਾਵਾਂ ਦਾ ਇੱਥੇ ਟੈਕਸ ਦੀ ਪ੍ਰੋਬਲਮ ਆਉਂਦੀ ਹੈ, ਉਹਦੇ ਬਾਰੇ ਭਾਵਾਂ ਤੁਸੀਂ ਬਹੁਤ ਸਾਰੀਆਂ ਗੱਲਾਂ ਸਾਨੂੰ ਅੱਗੇ ਦੱਸੀਆਂ ਵੀ, ਜ਼ਮੀਨ ਵੇਚ ਕੇ ਜਾਂ ਪੈਸਾ ਲਿਜਾਣਾ ਜਾਂ ਉਸ ਤਰ੍ਹਾਂ ਇੱਥੇ ਉਹਨਾਂ ਦੀ ਇਨਕਮ ਦਾ ਸੋਰਸ ਆ ਉਹ ਕਿਸ ਤਰ੍ਹਾਂ, ਅਤੇ ਇਹਦੇ ਬਾਰੇ ਬਾਕੀ ਜੋ ਵੀ ਤੁਸੀਂ NRI ਲਈ ਕਰ ਰਹੇ ਹੋ ਉਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝ ਪਾਓ ਜੀ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਲਖਾ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਔਰ ਮੈਂ ਅੱਜ ਆਪਣੇ ਆਪ ਨੂੰ ਬਹੁਤ ਹੀ ਖੁਸ਼ ਨਸੀਬ ਮੰਨ ਰਿਹਾ ਕਿ ਬਹੁਤ ਸਾਲ ਪਹਿਲਾਂ ਮੈਂ UK ਗਿਆ ਸੀ, ਸੰਗਤ TV ਦੇ ਸਟੂਡੀਓ 'ਚ ਬਹਿ ਕੇ ਪ੍ਰੋਗਰਾਮ ਕੀਤਾ ਸੀ, ਬਹੁਤ ਵਾਰੀ ਫਿਰ ਅਸੀਂ ਪ੍ਰੋਗਰਾਮ ਕੀਤੇ ਟੈਲੀਫੋਨ 'ਤੇ, ਅਤੇ ਅੱਜ ਇਹ ਵਾਕਈ ਮੇਰੇ ਲਈ ਬੜੀ ਸਮਾਨ ਦੀ ਗੱਲ ਹੈ ਕਿ TV ਦੀ ਪੂਰੀ ਟੀਮ ਜਿਹੜੀ ਹੈਗੀ ਆ ਔਰ ਲਖਾ ਸਿੰਘ ਜੀ ਖੁਦ ਅੱਜ ਇੱਥੇ ਆਏ ਹੋਏ ਨੇ। ਇਹ ਜਦੋਂ ਇੰਡੀਆ ਆਏ ਸੀ ਮੇਰੀ ਗੱਲ ਹੋਈ ਸੀ ਤਾਂ ਮੈਂ ਸਪੈਸ਼ਲ ਰਿਕੁਐਸਟ ਕੀਤੀ ਸੀ ਕਿ ਮੈਂ ਕਿਹਾ ਜੀ ਮੇਰੇ ਕੋਲ ਹੋਏ ਬਿਨਾਂ ਨਹੀਂ ਜਾਣਾ, ਇਹ ਕਹਿੰਦੇ ਗੁਪਤਾ ਜੀ ਤੁਹਾਡੇ ਕੋਲ ਆਵਾਂਗੇ ਵੀ ਔਰ ਪ੍ਰੋਗਰਾਮ ਵੀ ਕਰਾਂਗੇ, ਔਰ ਇਹਨਾਂ ਨੇ ਆਪਣੀ ਗੱਲ ਰੱਖੀ ਹੈ ਔਰ ਬੜਾ ਹੀ ਅੱਜ ਮੈਨੂੰ ਆਨੰਦ ਆ ਰਿਹਾ ਕਿ ਅਸੀਂ ਇਹਨਾਂ ਦੇ ਨਾਲ ਜਲੰਧਰ ਦੇ ਵਿੱਚ ਬੈਠੇ ਹਾਂ ਔਰ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਆਪਣੇ ਦੁਨੀਆ ਭਰ ਦੇ NRI ਭਰਾਵਾਂ ਲਈ। ਲਖਾ ਸਿੰਘ ਜੀ, ਤੁਸੀਂ ਹਮੇਸ਼ਾ ਹੀ ਮੈਨੂੰ ਬੜੀ ਖੁਸ਼ੀ ਰਹਿੰਦੀ ਕਿ ਇੱਕ ਐਸਾ ਪਲੇਟਫਾਰਮ ਪ੍ਰੋਵਾਈਡ ਕੀਤਾ ਹੋਇਆ ਆਪਣੇ NRIs ਲਈ, ਜਿੱਥੇ ਦੇਖੋ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਮਸਲੇ ਦਾ ਹੱਲ ਜਾਣਦੇ ਨੇ, ਲੇਕਿਨ ਉਹਨਾਂ ਤੱਕ ਪਹੁੰਚਣਾ ਔਰ ਉੱਥੋਂ ਹੱਲ ਲੈ ਕੇ ਜਿਹਨੂੰ ਜ਼ਰੂਰਤ ਉਹਨੂੰ ਦੇਣਾ, ਇਹ ਜਿਹੜਾ ਕੰਮ ਹੈ ਇੱਕ ਬਹੁਤ ਹੀ ਪੁੰਨ ਵਾਲਾ ਕੰਮ ਹੈ ਜਿਹੜਾ ਤੁਸੀਂ ਕਰ ਰਹੇ ਹੋ, ਔਰ ਮੈਂ ਇਹਦੇ ਲਈ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਸੀਂ ਬਹੁਤ ਹੀ ਚੰਗੇ ਤਰੀਕੇ ਨਾਲ, ਦੇਖੋ ਮੈਨੂੰ ਬੜੀ ਖੁਸ਼ੀ ਹੁੰਦੀ ਹੈ
कि मैनू तुसी इस गल लई चुंदे हो कि मैं तुहाडे सवाल जिहड़े दर्शक ने साडे जिहड़े NRI भैण भरा ने जो उन्हां दा मसला हुंदा सी हल करन लई की सुजैशन दे सकदे आ तुसी मेरे नाल गल करदे हो और मेरा जिहड़ा हैगा ਉਹ ਇੱਕ ਦੱਸਣ ਦਾ ਤਰੀਕਾ ਔਰ ਮੇਰੀ ਆਪਣੀ ਜਿਹੜੀ ਉਹਦੇ 'ਚ ਖੋਜਬੀਨ ਹੈ ਉਹ ਹੋਰ ਵੱਧ ਜਾਂਦੀ ਹੈ ਮੈਂ ਹੋਰ ਆਪਣੀ ਆਪ ਨੂੰ ਕਾਬਲ ਬਣਾਉਣਾ ਚਾਹੁੰਦਾ ਕਿ ਵੀ ਮੈਂ ਸਹੀ ਤਰੀਕੇ ਨਾਲ ਤੁਹਾਡਾ ਜਿਹੜਾ ਹੈਗਾ ਉਹ ਮਸਲਾ ਹੱਲ ਕਰ ਸਕਦਾ ਤੁਸੀਂ ਗੱਲ ਪੁੱਛੀ ਕਿ ਵੀ ਟੈਕਸ ਰਿਲੇਟਿਡ ਪਹਿਲਾਂ ਇੱਕ ਤੁਸੀਂ ਗੱਲ ਕੀਤੀ ਕਿ ਵੀ ਸਰਕਾਰ ਬਿਲਕੁਲ ਸਹੀ ਗੱਲ ਹੈ ਪੰਜਾਬ 'ਚ ਸਰਕਾਰ ਚੇਂਜ ਹੋਈ ਹੈ ਔਰ NRI ਜਿਹੜੇ ਹੈਗੇ ਨੇ ਇਹ ਕਿਸੇ ਵੀ ਦੁਨੀਆ ਦੇ ਦੇਸ਼ ਦੀ ਇਕੋਨੋਮੀ ਉਹਦੀ ਸੋਸ਼ਲ ਔਰ ਕਲਚਰਲ ਜਿਹੜੀਆਂ ਵੈਲਿਊ ਨੇ ਔਰ ਪੰਜਾਬ ਦੀ ਇਕੋਨੋਮੀ ਔਰ ਇੱਥੋਂ ਦੀ ਸੋਸ਼ਲ ਔਰ ਕਲਚਰਲ ਵੈਲਿਊ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਨੇ ਜਿਹੜੀ ਵੀ ਸਰਕਾਰ ਆਏਗੀ ਉਹਨੂੰ ਇਸ ਗੱਲ ਨੂੰ ਰੈਕੋਗਨਾਈਜ਼ ਕਰਨਾ ਹੀ ਪੈਂਦਾ ਔਰ ਜਿਹੜੀ ਕਰੇਗੀ ਉਹ ਫਾਇਦੇ 'ਚ ਰਹਿੰਦੀ ਔਰ ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਕਿ ਵੀ ਥੋੜ੍ਹੀ ਕੰਪਲੇਸੈਂਸੀ ਆ ਜਾਂਦੀ ਸਰਕਾਰਾਂ ਦੇ ਵਿੱਚ ਪਰ ਉੱਥੇ ਜਿਵੇਂ ਤੁਸੀਂ ਤੁਹਾਡੇ ਵਰਗੇ ਲੋਕ ਨੇ ਉਹ ਹਿਲਾਉਂਦੇ ਰਹਿੰਦੇ ਨੇ ਸਰਕਾਰਾਂ ਨੂੰ ਕਿ ਜੀ ਤੁਸੀਂ ਕਰੋ ਕਿਉਂਕਿ ਜਦੋਂ ਤੁਸੀਂ ਮਸਲੇ ਪਹੁੰਚਾਉਂਦੇ ਹੋ ਤਾਂ ਕਿਤੇ ਨਾ ਕਿਤੇ ਸਾਡੇ ਵਰਗੇ ਲੋਕ ਉਹ ਮਸਲਿਆਂ ਨੂੰ ਅੱਗੇ ਲਿਜਾ ਕੇ ਉਹਦਾ ਹੱਲ ਵੀ ਕੱਢਣ ਦੀ ਕੋਸ਼ਿਸ਼ ਕਰਦੇ ਮੈਂ ਦੇਖਿਆ ਕਿ ਇਹ ਜਿਹੜੀ ਨਵੀਂ ਸਰਕਾਰ ਆਈ ਹੈ ਪੰਜਾਬ ਦੀ ਇਹ ਕਾਫੀ ਸੈਂਸਿਟਿਵ ਹੈ NRI ਬਾਰੇ ਇਹਨਾਂ ਨੇ ਆਉਂਦੇ ਹੀ ਕੁਛ ਐਸੇ ਜਿਹੜੇ ਹੈਗੇ ਨੇ ਫੈਸਲੇ ਲਏ ਨੇ ਜਿਹੜੇ NRI ਨੂੰ ਡਾਇਰੈਕਟ ਇਫੈਕਟ ਕਰਦੇ ਆ ਮੈਂ ਲੱਖਾਂ 'ਚ ਵੀ ਹਮੇਸ਼ਾ ਕਹਿੰਦਾ ਕਿ NRI ਕੋਈ ਬਹੁਤੀਆਂ ਉਮੀਦਾਂ ਤਾਂ ਪੰਜਾਬ ਸਰਕਾਰ ਤੋਂ ਜਾਂ ਕਿਸੇ ਵੀ ਸਰਕਾਰ ਤੋਂ ਲਾਂਦਾ ਨਹੀਂ ਹੈ ਕਿਉਂਕਿ ਫਾਇਨਾਂਸ ਤਾਂ ਉਹਨੂੰ ਪਤਾ ਕਿ ਮੈਂ ਲੈਣਾ ਨਹੀਂ ਇਹਨਾਂ ਕੋਲੋਂ ਬਿਲਕੁਲ ਪੈਸਾ ਤਾਂ ਉਹ ਮੰਗਦੇ ਨਹੀਂ ਹੈ ਉਹ ਤਾਂ ਜਾਂ ਇੱਜ਼ਤ ਮਾਨ ਮੰਗਦੇ ਨੇ ਅਤੇ ਜਾਂ ਮੰਗਦੇ ਨੇ ਕਿ ਵੀ ਉਹਨਾਂ ਦੇ ਜਿਹੜੇ ਜਾਇਜ਼ ਕੰਮ ਹੈ ਉਹ ਸੌਖੇ ਤਰੀਕੇ ਨਾਲ ਹੋ ਜਾਂਦੇ ਸਹੀ ਤਰੀਕੇ ਨਾਲ ਹੋ ਇਨਸਾਫ਼ ਮਿਲ ਠੀਕ ਹੈ ਨਾ ਤਾਂ ਸਰਕਾਰ ਦੇ ਕੋਈ ਪੈਸੇ ਨਹੀਂ ਲੱਗਦੇ ਇਹਨੂੰ ਦੇਣ 'ਚ ਸਿਰਫ ਮਾਇੰਡ ਸੈੱਟ ਦੀ ਗੱਲ ਹੈ ਸਿਰਫ ਸੋਚ ਦੀ ਗੱਲ ਹੈ ਸਿਰਫ ਇਸ ਗੱਲ 'ਤੇ ਡਿਪੈਂਡ ਕਰਦਾ ਹੈ ਕਿ ਸਾਡਾ ਜਿਹੜਾ ਵਿਚਾਰਧਾਰਾ ਉਹ ਕੀ ਹੈ ਔਰ ਮੈਨੂੰ ਲੱਗਦਾ ਕਿ ਜਿਹੜੀ ਸਰਕਾਰ ਹੁਣ ਆਈ ਹੈ ਇਹ ਕਾਫੀ ਸੈਂਸਿਟਿਵ ਹੈ ਇਸ ਬਾਰੇ 'ਚ ਔਰ ਇਹ ਜਿਹੜੇ ਕੁਛ ਫੈਸਲੇ ਅਸੀਂ ਇਮੀਡੀਏਟਲੀ ਦੇਖੇ ਹੈ ਉਹਨਾਂ ਦੇ ਵਿੱਚ ਸਾਨੂੰ ਰੋਸ਼ਨੀ ਨਜ਼ਰ ਆ ਰਹੀ ਹੈ ਇੱਕ ਬੜਾ ਵੱਡਾ ਫੈਸਲਾ ਕੀਤਾ ਇਹਨਾਂ ਨੇ ਉਹ ਫੈਸਲਾ ਕੀਤਾ ਹੈ ਕਿ ਜਿਹੜੀ ਇਹ ਹਾਲਾਂਕਿ ਇਕੱਲੇ NRI ਲਈ ਨਹੀਂ ਹੈਗਾ ਪਰ NRI ਨੂੰ ਵੀ ਫਾਇਦਾ ਦੇਗਾ ਕਿ ਲਾਲ ਡੋਰੇ ਦੀ ਜ਼ਮੀਨਾਂ ਜਿਹੜੀਆਂ ਹੈਗੀਆਂ ਉਹਦੇ ਮਾਲਕਾਨਾ ਹੱਕ ਜਿਹੜੇ ਹੈਗੇ ਆ ਉਹ ਦੇ ਦਿੱਤੇ ਜਾਣਗੇ ਇਹ ਸਕੀਮ ਤਾਂ ਹੈਗੀ ਸੈਂਟਰਲ ਗੌਰਮੈਂਟ ਦੀ ਸਾਰੇ ਹਿੰਦੁਸਤਾਨ 'ਚ ਲਾਗੂ ਹੋਈ ਹੈ ਪੰਜਾਬ ਗੌਰਮੈਂਟ ਨੇ ਵੀ ਇਹਨੂੰ ਅਡੋਪਟ ਕਰ ਲਿਆ ਔਰ ਅਸੈਪਟ ਕਰ ਲਿਆ ਔਰ ਬੜੀ ਫਾਸਟ ਸਪੀਡ ਦੇ ਉੱਤੇ ਇੱਥੇ ਕੰਮ ਕਰਨ ਦੀ ਉਹਨਾਂ ਦੀ ਮਨਸ਼ਾ ਹੈ ਇਹਦੇ ਨਾਲ ਜਿਹੜਾ ਫਾਇਦਾ ਹੈਗਾ ਹੈ ਕਿ ਬਹੁਤ ਦੇਰ ਤੋਂ ਇੱਕ ਡਿਮਾਂਡ ਸੀ ਸਾਰੇ ਇਹ ਲਾਲ ਲਕੀਰ ਦੇ ਮਾਲਕਾਂ ਦੀ ਵਾਸੀਆਂ ਦੀ ਕਿ ਮਾਲਕਾਨਾ ਹੱਕ ਜਿਹੜਾ ਵਾ ਉਹ ਕਾਗਜ਼ਾਂ 'ਚ ਨਹੀਂ ਸੀ ਮਿਲਦਾ ਕਬਜ਼ੇ ਉਹਨਾਂ ਕੋਲ ਸੀਗੇ ਕਬਜ਼ੇ ਤੋਂ ਕਬਜ਼ਾ ਵੀ ਟ੍ਰਾਂਸਫਰ ਹੋ ਜਾਂਦਾ ਸੀ ਲੇਕਿਨ ਜੇ ਕਿਤੇ ਬੈਂਕ 'ਚ ਲੋਨ ਲੈਣਾ ਹੋਇਆ ਜੇ ਕਿਤੇ ਤੁਸੀਂ ਦਿਖਾਉਣਾ ਆਪਣੀ ਨੈੱਟਵਰਥ ਤਾਂ ਉਹਦੇ 'ਚ ਤੁਹਾਨੂੰ ਬੈਨੀਫਿਟ ਨਹੀਂ ਸੀ ਮਿਲਦਾ ਔਰ ਜੇ ਇਹ ਲਾਲ ਲਕੀਰ ਵਾਲਾ ਕੰਮ ਸਹੀ ਤਰੀਕੇ ਨਾਲ ਹੋ ਜਾਂਦਾ ਤਾਂ ਬਹੁਤ ਸਾਰੇ ਲੋਕਾਂ ਨੂੰ ਜਿਹਨਾਂ ਕੋਲ ਜ਼ਮੀਨ ਪਤਾ ਹੀ ਨਹੀਂ ਸਾਡੇ ਕੋਲ ਹੈਗੀ ਹੈ ਜਾਂ ਨਹੀਂ ਹੈਗੀ ਹੈ ਉਹ ਪੁਰਾਣੇ ਰਿਕਾਰਡ ਦੇ ਹਿਸਾਬ ਨਾਲ ਉਹਨਾਂ ਦੇ ਨਾਮ ਆਟੋਮੈਟਿਕਲੀ ਬੋਲਣੀ ਸ਼ੁਰੂ ਹੋ ਜਾਏਗੀ ਪਰ ਜਦੋਂ ਉਹ ਜ਼ਮੀਨ ਉਹਨਾਂ ਦੇ ਨਾਮ ਬੋਲਣੀ ਸ਼ੁਰੂ ਹੋ ਜਾਏਗੀ ਉਹ ਆਪਣਾ ਉਹਦੀ ਪੂਰੀ ਫਾਇਦਾ ਉਠਾ ਸਕਦੇ ਨੇ ਉਹਦਾ ਆਪਣਾ ਬੇਸਿਕਲੀ ਉਹਦਾ ਵੇਚ ਸਕਦੇ ਨੇ ਉਹਨੂੰ ਲੋਨ ਲੈ ਸਕਦੇ ਨੇ ਸੋ ਉਹਨਾਂ ਦੀ ਨੈੱਟਵਰਥ ਜਿਹੜੀ ਹੈਗੀ ਹੈ ਉਹ ਵੱਧ ਜਾਏਗੀ ਇਹ ਇੱਕ ਫੈਸਲਾ ਇਹ ਦਰਸਾਉਂਦਾ ਵਾ ਕਿ ਵੀ ਸਰਕਾਰ ਕੰਮ ਕਰਨਾ ਚਾਹੁੰਦੀ ਇਸ ਤੋਂ ਇਲਾਵਾ ਚੀਫ ਮਿਨਿਸਟਰ ਨੇ ਇੱਕ ਬਿਆਨ ਹੋਰ ਦਿੱਤਾ ਹੈ ਕਿ ਅਸੀਂ ਇੱਕ ਐਕਟ ਬਣਾਵਾਂਗੇ ਨਵਾਂ ਹਾਂਜੀ ਜਿਹੜਾ ਕਿ NRI ਦੀ ਪ੍ਰੋਪਰਟੀਆਂ ਦੀ ਰੱਖਿਆ ਕਰੇਗਾ ਬਿਲਕੁਲ ਹਲੇ ਉਸ ਐਕਟ ਦਾ ਢਾਂਚਾ ਤਾਂ ਨਹੀਂ ਮੈਨੂੰ ਪਤਾ ਨਾ ਕੋਈ ਸਾਹਮਣੇ ਆਇਆ ਲੇਕਿਨ ਇੱਕ ਮਨਸ਼ਾ ਸਾਹਮਣੇ ਆ ਗਈ ਕਿ ਵੀ ਮਨਸ਼ਾ ਇਹ ਹੈ ਕਿ NRI ਦੀ ਪ੍ਰੋਪਰਟੀਆਂ ਪ੍ਰੋਟੈਕਟਿਡ ਹੋਣੀਆਂ ਚਾਹੀਦੀਆਂ ਹਾਂਜੀ ਕਿਉਂਕਿ ਇਹਦੇ 'ਚ ਇੱਕ ਬੜਾ ਵੱਡਾ ਮਸਲਾ ਹੈ ਲਖਾ ਸਿੰਘ ਜੀ ਮੈਂ ਤੁਹਾਡੇ ਚੈਨਲ ਨੂੰ ਵੀ ਇਹਦੇ ਵੱਲ ਧਿਆਨ ਦਿਵਾਉਣਾ ਚਾਹਾਂਗਾ ਕਿ ਦੇਖੋ ਕੀ ਹੈ ਕਿ ਵੀ ਅੱਜ ਤੋਂ 5-7 ਸਾਲ ਪਹਿਲਾਂ ਤੱਕ ਅਸੀਂ ਹਮੇਸ਼ਾ ਦੇਖਦੇ ਸੀਗੇ ਕਿ ਸਾਡਾ NRI ਭਰਾ ਜਦੋਂ ਉੱਥੇ ਪੈਸੇ ਕਮਾਉਂਦਾ ਸੀ ਤਾਂ ਉਹਦੀ ਸਭ ਤੋਂ ਪਹਿਲਾਂ ਇੱਛਾ ਹੀ ਹੁੰਦੀ ਸੀ ਕਿ ਮੈਂ ਹਿੰਦੁਸਤਾਨ 'ਚ ਜ਼ਮੀਨ ਖਰੀਦਣੀ ਹਾਂਜੀ ਬਿਲਕੁਲ ਉਹ ਜੇ ਕਿਸੇ ਕੋਲ ਕਿੱਲਾ ਸੀ ਤਾਂ ਉਹਨੇ 2 ਕੀਤੇ ਜੇ 2 ਸੀ ਤਾਂ 20 ਕੀਤੇ ਹਰ ਇੱਕ ਮੈਂ ਹਜ਼ਾਰਾਂ NRI ਨੂੰ ਜਾਣਦਾ ਵਾਂ ਜਿਹੜੇ ਹਰ ਵਾਰੀ ਆ ਕੇ ਸਾਨੂੰ ਇਸ ਗੱਲ ਦੀ ਆਪਣੀ ਖੁਸ਼ੀ ਸਾਡੇ ਨਾਲ ਸਾਂਝੀ ਕਰਦੇ ਸੀ ਅਸੀਂ 5 ਕਿੱਲੇ ਅਰਕੀ ਲੈ ਕੇ ਚੱਲੇ ਹਰ ਗੇੜੇ ਤੇ ਦੌਰੇ ਤੇ ਉਹਨਾਂ ਨੇ ਆਪਣੀ ਜ਼ਮੀਨ ਵਧਾ ਕੇ ਵਧਾਈ ਠੀਕ ਹੈ ਜੀ ਹੁਣ ਦੇਖੋ ਹਾਲਾਤ ਕੀ ਹੋ ਗਏ ਪਿਛਲੇ 3-4 ਸਾਲਾਂ ਤੋਂ ਕਿ ਸਾਡੇ ਕੋਲ ਪ੍ਰੋਫੈਸ਼ਨਲ ਦੇ ਤੌਰ ਤੇ ਵੀ
ਤੁਹਾਡੇ ਚੈਨਲ ਦੇ ਥਰੂ ਵੀ ਇਹੀ ਕਾਲਸ ਆਉਂਦੀਆਂ ਨੇ ਕਿ ਜੇ ਅਸੀਂ ਜ਼ਮੀਨ ਵੇਚਣੀ ਹੈ ਅਸੀਂ ਪੈਸੇ ਕਿਵੇਂ ਲਿਜਾਵਾਂਗੇ, ਸਾਨੂੰ ਟੈਕਸ ਕਿਵੇਂ ਲੱਗੇਗਾ, ਇਹੀ ਇੱਕ ਮਸਲਾ। ਬਿਲਕੁਲ। ਤੋ ਮੈਂ ਸਮਝਦਾ ਕਿ ਦੇਖੋ ਕਿਤੇ ਨਾ ਕਿਤੇ ਇੱਕ ਅਸੁਰੱਖਿਆ ਦੀ ਭਾਵਨਾ, ਇੱਕ ਫੀਲਿੰਗ ਆਫ ਜਿਹੜੀ ਹੈਗੀ ਹੈ ਫੀਅਰਲੈਸਨੈਸ, ਫੀਅਰਲੈਸ ਫੀਅਰ ਦੀ ਫੀਲਿੰਗ ਆਈ ਹੈ ਕਿ ਵੀ ਸਾਡੀ ਜ਼ਮੀਨ ਇੱਥੇ ਸੁਰੱਖਿਅਤ ਨਹੀਂ ਹੈ। ਔਰ ਉਸੇ ਚੀਜ਼ ਨੂੰ ਕੈਪਚਰ ਕੀਤਾ ਨਵੇਂ ਚੀਫ ਮਿਨਿਸਟਰ, ਨਵੀਂ ਸਰਕਾਰ ਨੇ, ਉਹਨਾਂ ਨੇ ਪਹਿਲਾਂ ਹੀ ਆਉਂਦੇ ਥੋੜੇ ਦਿਨਾਂ 'ਚ ਇਹ ਬਿਆਨ ਦਿੱਤਾ ਕਿ ਅਸੀਂ ਕਾਨੂੰਨ ਲਿਆਵਾਂਗੇ ਕਿ NRI ਦੀ ਜ਼ਮੀਨ ਹੈ ਸੁਰੱਖਿਅਤ ਹੈ। ਪਰ ਇਹਦੇ ਨਾਲ ਜੁੜਿਆ ਇੱਕ ਸਵਾਲ ਹੋਰ ਹੈ ਜੀ, ਹਾਂਜੀ, ਉਹ ਇਹ ਹੈ ਕਿ ਦੇਖੋ ਜਿਵੇਂ ਮੈਂ ਗੱਲ ਕੀਤੀ ਕਿ ਪਹਿਲਾਂ ਸਾਡੇ ਕੋਲ ਪੈਸਾ ਬਾਹਰੋਂ ਆ ਰਿਹਾ ਸੀਗਾ, ਲੋਕ ਸਾਡੇ ਜ਼ਮੀਨ ਖਰੀਦਦੇ ਸੀਗੇ, ਹੁਣ ਵਾਪਸ ਲਿਜਾ ਰਹੇ ਨੇ। ਮੈਂ ਇਹ ਚਾਹਾਂਗਾ, ਤੁਸੀਂ ਇੱਕ ਗੱਲ ਕੀਤੀ ਕਿ ਵੀ ਮੈਂ ਸਰਕਾਰ ਨਾਲ ਕੁਛ ਰਾਬਤਾ ਕਾਇਮ ਕਰਕੇ ਕੁਛ ਐਸੇ ਚੀਜ਼ਾਂ ਲਿਆਉਣਾ ਚਾਹੁੰਦਾ ਜਾਂ ਐਸੀ ਸੁਜੈਸ਼ਨ ਸਰਕਾਰ ਨੂੰ ਦੇਣਾ ਚਾਹੁੰਦਾ, ਕਿਉਂਕਿ ਮੇਰਾ ਹਮੇਸ਼ਾ ਯਕੀਨ ਹੈ ਕਿ ਹਰ ਸਰਕਾਰ ਕੰਮ ਕਰਨਾ ਚਾਹੁੰਦੀ ਹੈ, ਪ੍ਰੋਵਾਈਡਿਡ ਕਿ ਅਸੀਂ ਆਪਣੀ ਗੱਲ ਸਹੀ ਤਰੀਕੇ ਨਾਲ ਉਹਨੂੰ ਪਹੁੰਚਾ ਦੇਈਏ। ਬਿਲਕੁਲ। ਤੇ ਜੇ ਗੱਲ ਸਮਝਣ ਦੇ ਬਾਵਜੂਦ ਵੀ ਕੋਈ ਸਰਕਾਰ ਕੰਮ ਨਹੀਂ ਕਰਦੀ ਤੇ ਇਹਦਾ ਮਤਲਬ ਉਹ ਸਰਕਾਰ ਨਕਮੀ ਹੈ। ਤੋ ਸਾਡਾ ਪਹਿਲਾ ਫਰਜ਼ ਹੈ ਕਿ ਅਸੀਂ ਆਪਣੀ ਗੱਲ ਪਹੁੰਚਾਈਏ। ਤੋ ਮੈਂ ਇਸ ਕਰਕੇ ਨਾ ਉਮੀਦ ਨਹੀਂ ਹੁੰਦਾ ਕਦੀ, ਮੈਂ ਸੋਚਦਾ ਕਿ ਕੁਛ ਚੀਜ਼ਾਂ ਜਿਹੜੀਆਂ ਸਾਨੂੰ ਚਾਹੀਦੀਆਂ ਉਹ ਇਸ ਸਰਕਾਰ ਤੱਕ ਜੇ ਅਸੀਂ ਪਹੁੰਚਾ ਦਿਆਂਗੇ ਤੇ ਸਾਨੂੰ ਮਿਲ ਜਾਣਗੀਆਂ। ਬਿਲਕੁਲ। ਉਹਨਾਂ 'ਚ ਇਹ ਵੀ ਮੇਰਾ ਇੱਕ ਸਭ ਤੋਂ ਵੱਡਾ ਮੁੱਦਾ ਕਿ ਅਸੀਂ ਆਪਣੇ NRI ਭਰਾਵਾਂ ਦੇ ਨਾਲ ਗੱਲਬਾਤ ਕਰੀਏ, ਉਹਨਾਂ ਦੇ ਵਿੱਚ ਇੱਕ ਜਿਹੜਾ ਹੈਗਾ ਭੈ ਦਾ ਵਾਤਾਵਰਨ ਨੂੰ ਦੂਰ ਕਰੀਏ, ਉਹਨਾਂ 'ਚ ਇੱਕ ਵਿਸ਼ਵਾਸ ਪੈਦਾ ਕਰੀਏ ਕਿ ਭਾਈ ਤੁਹਾਨੂੰ ਆਪਣੀ ਜ਼ਮੀਨਾਂ ਵੇਚ ਕੇ ਇੱਥੋਂ ਜਾਣ ਦੀ ਲੋੜ ਨਹੀਂ, ਜਿਹੜੀਆਂ ਤੁਹਾਡੀਆਂ ਰੂਟਸ ਨੇ ਜਿਹੜੇ ਕਰਕੇ ਤੁਸੀਂ ਇੱਥੇ ਨਾਲ ਜੁੜੇ ਹੋਏ ਹੋ, ਜਿਹਦੇ 'ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਮਾਣ ਹੈ। ਬਿਲਕੁਲ। ਪੰਜਾਬੀ ਹੋਣ 'ਤੇ ਔਰ ਪੰਜਾਬ 'ਚ ਆਪਣੀ ਜ਼ਮੀਨ ਹੋਣ 'ਤੇ ਉਹ ਤੁਸੀਂ ਬਿਲਕੁਲ ਨਾ ਛੱਡੋ ਇਸ ਕਰਕੇ ਕਿ ਤੁਹਾਨੂੰ ਕੋਈ ਡਰ ਹੈ ਕਿ ਤੁਹਾਡੀ ਜ਼ਮੀਨ ਨੂੰ ਕੋਈ ਨੁਕਸਾਨ ਹੋ ਸਕਦਾ ਹੈ। ਹਾਂਜੀ, ਇੱਥੇ ਮੈਂ ਗੁਪਤਾ ਸਾਹਿਬ ਜੀ ਤੁਹਾਨੂੰ ਇੱਕ ਜ਼ਰੂਰ ਗੱਲ ਕਹਿਣੀ ਚਾਹਾਂਗਾ, ਸੌਰੀ ਵਿੱਚੋਂ ਇੰਟਰਪਟ ਕੀਤਾ ਮੈਂ। ਹਾਂਜੀ ਹਾਂਜੀ, ਦੱਸੋ। ਕਿਉਂਕਿ ਜਿੱਦਾਂ ਇਹ ਗੱਲ ਆ ਰਹੀ ਜ਼ਮੀਨਾਂ ਵੇਚ ਕੇ ਜਾਣ ਦੀ, ਦੇਖੋ ਜਿਹੜੇ ਲੋਕ ਜ਼ਮੀਨਾਂ ਵੇਚ ਕੇ ਲਿਜਾਂਦੇ ਆ ਉਹ ਇਸ ਲਈ ਨਹੀਂ ਲਿਜਾ ਰਹੇ ਵੀ ਅਸੀਂ ਉੱਥੇ ਰੋਟੀ ਤੋਂ ਭੁੱਖੇ ਹਾਂ ਜਾਂ ਇਹਦੇ ਨਾਲ ਗੁਜ਼ਾਰਾ ਕਰ। ਹਾਂਜੀ ਹਾਂਜੀ, ਵੈਲ ਦੇ ਆਰ ਵੈਲ ਸੈਟਲਡ। ਹਾਂਜੀ ਹਾਂਜੀ, ਉੱਥੇ ਉਹਨਾਂ ਨੂੰ ਇਸ ਚੀਜ਼ ਦੀ ਕੋਈ ਜ਼ਰੂਰਤ ਨਹੀਂ। ਲੇਕਿਨ ਉਹੀ ਗੱਲ ਤੁਹਾਡੀ, ਜਦੋਂ ਇੱਥੇ ਬੰਦਿਆਂ ਆਇਆਂ ਦੇ ਨਾਲ ਇੰਨਾ ਬੁਰਾ ਵਤੀਰਾ ਹੁੰਦਾ, ਉਹਨਾਂ ਨੂੰ ਹਰਾਸਮੈਂਟ ਦਿੱਤੀ ਜਾਂਦੀ ਆ, ਉਹਨਾਂ ਦੇ ਨਾਲ ਕੋਈ ਗੱਲਬਾਤ ਜਿਹੜਾ ਜਾਂ ਆਪਣੇ ਹੀ ਭੈਣ ਭਰਾ, ਕਿਉਂਕਿ ਇਹ ਮੈਂ ਗੱਲ ਕਿਹਾ ਕਰਦਾ ਕਿ ਅੱਜ ਦੇ ਜ਼ਮਾਨੇ 'ਚ ਜਿਹੜੀ ਮਤਲਬ ਗੱਲ ਹੈਗੀ ਆ ਸਿਰਫ ਘਰ ਦੀਆਂ ਪ੍ਰੋਬਲਮ ਆ ਜ਼ਮੀਨਾਂ ਦੇ ਜਿਹੜੀ ਵੰਡ ਵਡਾਈ 'ਤੇ, ਉੱਥੇ ਹਰ ਘਰ ਦੇ ਵਿੱਚ ਪ੍ਰੋਬਲਮ ਆ ਰਹੀ ਹੈਗੀ। ਜੇ ਉਹ ਸਹੂਲਤਾਂ ਜਿਹੜੀਆਂ ਬੰਦਿਆਂ ਨੂੰ ਮਿਲਣ, ਮੇਰਾ ਖਿਆਲ ਆ ਫਿਰ ਲੋਕ ਇਹ ਨਹੀਂ ਵੀ ਇੱਥੇ ਇਨਕਮ ਦਾ ਸੋਰਸ ਆ, ਜ਼ਮੀਨ ਵੀ ਇਨਕਮ ਦਾ ਸੋਰਸ ਹੈ ਇੱਥੇ ਬੈਠਿਆਂ ਦਾ। ਬਿਲਕੁਲ ਠੀਕ ਹੈ। ਅਤੇ ਇੱਕ ਜਦੋਂ ਆਉਣ, ਇੱਕ ਜਿਹੜੇ ਸਾਡੇ ਪੁਰਾਣੇ ਬੰਦੇ ਸੀ ਉਹਨਾਂ ਦਾ ਮਕਸਦ ਹੀ ਗੁਪਤਾ ਸਾਹਿਬ ਜੀ ਇਹ ਸੀ ਕਿ ਅਸੀਂ 5-7 ਸਾਲ ਲਾਉਣੇ ਆ, 10-20 ਕਿੱਲੇ ਬਣਾ ਕੇ ਤੇ ਅਸੀਂ ਵਾਪਸ ਆ ਜਾਣਾ, ਵਾਪਸ ਆ ਜਾਣਾ। ਲੇਕਿਨ ਉਹ ਹੁਣ ਗਾਂਹ ਸਾਡੀ ਜਨਰੇਸ਼ਨ 2-3 ਜਨਰੇਸ਼ਨਾਂ ਹੋ ਗਈਆਂ, ਲੇਕਿਨ ਉਹਦੇ 'ਚ ਗੈਪ ਵੀ ਪੈ ਗਿਆ। ਲੇਕਿਨ ਜਿਹੜੀ ਚੀਜ਼ ਇੱਥੇ ਗੌਰਮੈਂਟ ਹੈਗੀ ਆ, ਕੋਈ ਸਿਸਟਮ ਅਸੀਂ ਉੱਥੋਂ ਦੇ ਅਤੇ ਇੱਥੇ ਦੇ ਸਿਸਟਮ ਨਾਲ ਜਦੋਂ ਕੰਪੈਰੀਜ਼ਨ ਕਰਦੇ ਹਾਂ, ਉੱਥੇ ਇੱਕ ਇਗਜ਼ਾਮਪਲ ਹੈ ਜੀ, ਬੈਂਕ 'ਚ ਹੀ ਜਾਣਾ, ਮੇਰੀ ਕੱਲ੍ਹ ਹੀ ਇੱਕ ਬੈਂਕ ਵਾਲੇ ਨਾਲ ਗੱਲ ਹੁੰਦੀ ਸੀ। ਮੈਂ ਕਿਹਾ ਮੈਂ ਪੈਸੇ ਲੈਣੇ ਆ ਅਤੇ ਮੈਨੂੰ ਪਤਾ ਨਹੀਂ ਕਿੰਨੇ ਕਿੰਨੇ ਥਾਵਾਂ 'ਤੇ ਜਾਣਾ ਪਿਆ, ਵੀ ਉੱਥੇ ਜਿੱਥੇ ਇੱਕ ਕਾਊਂਟਰ 'ਤੇ ਜਾਣਾ ਉਹਨੇ ਜੋ ਤੁਹਾਡਾ ਕੰਮ ਹੈ ਕਰ ਦੇਣਾ। ਇੱਥੇ ਦਾ ਜਿਹੜਾ ਸਿਸਟਮ ਆ, ਸਿਸਟਮ ਦੇ ਵਿੱਚ ਜੇ ਕੋਈ ਤਬਦੀਲੀ ਜੇ ਗੌਰਮੈਂਟ, ਕਿਉਂਕਿ ਤੁਸੀਂ ਸਾਰੀਆਂ ਚੀਜ਼ਾਂ ਨੂੰ ਜਾਣਦੇ ਆ, ਤੁਹਾਨੂੰ ਉੱਥੇ ਦਾ ਵੀ ਪਤਾ ਇੱਥੇ ਦਾ ਵੀ ਪਤਾ, ਇਸ ਕਰਕੇ ਜੇ ਤਾਂ ਕੋਈ ਇੱਥੇ ਦੀ ਗੌਰਮੈਂਟ, ਹੁਣ ਲਾਲ ਲਕੀਰ ਦੀ ਗੱਲ ਹੈ ਲਈਏ, ਭਾਵਾਂ ਲਾਲ ਲਕੀਰ ਦੇ ਫਾਇਦੇ ਹੋਣੇ, ਪਰ ਮੈਂ ਸੋਚਦਾ ਸਾਡੇ NRI ਦਾ ਧੋਖਾ ਹੋਣਾ, NRI ਨਾਲ ਧੋਖੇ ਹੋਣੇ ਆ, ਕਿਉਂਕਿ NRI ਨੇ ਉਹ ਇੱਥੇ ਆਇਆ ਨਹੀਂ, ਉਹ ਪਿੰਡ ਦੀ ਪੰਚਾਇਤ ਨੇ ਦੱਸਣਾ ਇਹ ਆਉਣ ਵਾਲਾ ਸਮਾਂ ਦੱਸੂ, ਇਹਦੇ ਲਈ ਤੁਹਾਨੂੰ ਸਾਡੇ ਲਈ ਬਹੁਤ ਕੰਮ ਕਰਨਾ ਪੈਣਾ, ਕਿਉਂਕਿ ਸੁਚੇਤ ਕਰਨਾ ਪੈਣਾ ਜਿਹੜੀਆਂ ਤੁਹਾਡੀਆਂ ਗੱਲਾਂ ਹੈਗੀਆਂ। ਜੇ ਤੇ NRI ਇੱਥੇ ਸੇਫ ਆ ਤੇ ਫੇਰ ਤੇ ਉਹਨੂੰ ਇੱਥੇ ਵਾਲਿਆਂ ਨੂੰ ਵੀ ਬੈਨੀਫਿਟ ਆ, ਕਿਉਂਕਿ ਜਿੰਨੀ ਇਨਵੈਸਟਮੈਂਟ NRI ਨੇ ਕੀਤੀ ਆ, ਪਿੰਡਾਂ ਦੇ ਪਿੰਡ ਜਿਹੜੇ ਕੱਚੇ ਮਕਾਨ ਹੁੰਦੇ ਸੀ, ਕਿੜਕੜੀਆਂ ਕੋਠੀਆਂ, ਸ਼ਹਿਰਾਂ ਤੋਂ ਵੱਡੀਆਂ ਕੋਠੀਆਂ ਬਣਾਈਆਂ, ਇਹ ਸਾਰਾ NRI ਦੀ ਦੇਣ। ਸੋ ਇਸ ਕਰਕੇ ਇਹਦੇ ਲਈ ਜਿਹੜੀ ਲਾਲ ਲਕੀਰ ਵਾਲੀ ਗੱਲ ਆ, ਇਹ ਵੀ ਹੈ ਤੇ ਠੀਕ, ਕਿਸੇ ਦੇ ਨਾਂ ਤੇ ਹੋਊ, ਕੋਈ ਵੇਚ ਸਕੂ ਜਾਂ ਕਿਸ ਤਰ੍ਹਾਂ, ਲੇਕਿਨ ਇਹਦੇ ਲਈ ਪ੍ਰੋਬਲਮਾਂ ਆਉਣੀਆਂ। ਤੁਸੀਂ ਹੁਣ ਗੌਰਮੈਂਟ ਦੇ ਨਾਲ ਮਿਲ ਕੇ
ਜਿਹੜੀ ਕੋਈ ਪ੍ਰੋਟੈਕਸ਼ਨ ਕਿੱਦਾਂ ਹੋ ਸਕਦੀ ਸਾਡੇ NRI ਦੀ? ਬਹੁਤ ਸਹੀ ਕੀਤਾ ਤੁਸੀਂ ਲਖਾ ਸਿੰਘ ਜੀ, ਕਿ ਜਿਹੜੀ ਆਪਾਂ ਨੂੰ ਫੈਸਿਲਿਟੀ ਮਿਲਣੀ ਹੈ, ਇਹਦੇ ਨਾਲ ਕੋਈ ਨਾ ਕੋਈ ਤਕਲੀਫ ਜਿਹੜੀ ਜੁੜੀ ਆ ਆਪਾਂ ਉਹਦੇ ਬਾਰੇ ਵੀ ਗੱਲ ਕਰ ਲਈਏ। ਹਾਂਜੀ, ਇਹ ਪੱਕੀ ਗੱਲ ਹੈ ਕਿ ਵੀ ਜਦੋਂ ਲਾਲ ਲਕੀਰ ਵਾਲੀਆਂ ਮਲਕੀਤਾਂ ਟਰਾਂਸਫਰ ਹੋਣੀਆਂ ਤਾਂ ਫਿਰ ਝਗੜੇ ਬਹੁਤ ਪੈਣੇ। ਹਾਂਜੀ, ਤੋ ਮੈਂ ਇਹ ਸੁਜੈਸਟ ਕਰੂੰਗਾ ਸਰਕਾਰ ਨੂੰ, ਔਰ ਮੈਂ ਕਰ ਰਿਹਾ ਕੋਸ਼ਿਸ਼, ਕਿਉਂਕਿ ਸਰਕਾਰ ਕੋਲ ਪੂਰਾ ਮੈਕੇਨਿਜ਼ਮ ਹੈ, ਸਰਕਾਰ ਕੋਲ ਗ੍ਰੀਵੈਂਸ ਰਿਡਰੈਸਲ ਮੈਕੇਨਿਜ਼ਮ ਹੈ NRI ਦੀ। ਸਰਕਾਰ ਨੇ ਇੱਕ ਸਟੇਟ ਕਮਿਸ਼ਨ ਆਫ ਪੰਜਾਬ ਫੋਰ NRI ਬਣਾਇਆ ਹੋਇਆ। ਮੈਂ ਮੰਨਦਾ ਕਿ ਵੀ ਉਹ ਕਮਿਸ਼ਨ ਜਿਹੜਾ ਬਹੁਤ ਜ਼ਿਆਦਾ ਐਕਟਿਵ ਨਹੀਂ ਹੈ, ਉਹਦੇ ਦੋ ਕਾਰਨ ਹੈ ਕਿ ਇੱਕ ਤਾਂ ਉਹ ਆਪ ਹੀ ਕੰਮ ਥੋੜ੍ਹਾ ਘੱਟ ਕਰਦੇ, ਦੂਜਾ ਅਸੀਂ ਵੀ ਉਹਨਾਂ ਨੂੰ ਹਿਲਾਉਂਦੇ ਘੱਟ ਹਾਂ। ਮੈਂ ਤੁਹਾਡੇ ਮੰਚ ਤੋਂ ਇਹ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਜਿਹੜੇ ਵੀ ਚੀਜ਼ਾਂ ਬਣੀਆਂ ਹੋਈਆਂ ਨੇ ਕਿਤੇ ਲਿਖ ਕੇ ਕਿਤੇ ਕਰਕੇ ਕੰਪਲੇਂਟ ਜ਼ਰੂਰ ਪਾਇਆ ਕਰੋ, ਤਾਂ ਕਿ ਉਹ ਰਿਕਾਰਡ 'ਚ ਬਣੇ ਕਿ ਵੀ ਹਾਂ ਇੰਨੇ ਲੋਕ ਨਾਰਾਜ਼ ਨੇ, ਔਰ ਫਿਰ ਹੀ ਸਿਸਟਮ 'ਚ ਸੁਧਾਰ ਹੁੰਦਾ। ਤਾਂ ਇਹ ਲਾਲ ਲਕੀਰ ਦੇ ਜਿਹੜੀਆਂ ਝਗੜੇ ਪੈਣੇ ਨੇ, ਮੇਰੀ ਕੋਸ਼ਿਸ਼ ਇਹ ਰਹੇਗੀ ਕਿ NRI ਸਰਕਾਰ ਨੇ ਦੋ ਤਿੰਨ ਇੱਕ ਡਿਪਾਰਟਮੈਂਟ ਆਫ NRI ਅਫੇਅਰਸ ਬਣਾਇਆ ਹੋਇਆ, ਇੱਕ NRI ਕਮਿਸ਼ਨ ਬਣਾਇਆ ਹੋਇਆ, ਮਨਿਸਟਰ ਬਣਾਇਆ ਹੋਇਆ NRI ਦਾ, ਜਿਹੜਾ ਹੁਣ ਰੀਸੈਂਟਲੀ ਸਰਦਾਰ ਪ੍ਰਗਟ ਸਿੰਘ ਮਨਿਸਟਰ ਬਣੇ ਨੇ, ਤੇ ਚਰਨਜੀਤ ਚੰਨੀ ਜਿਹੜੇ ਚੀਫ ਮਿਨਿਸਟਰ ਨੇ, ਖੁਦ ਵੀ NRI ਦਾ ਡਿਪਾਰਟਮੈਂਟ ਸਿੱਧਾ ਦੇਖਦੇ ਨੇ। ਠੀਕ ਹੈ, ਸਰਕਾਰ ਦਾ ਧਿਆਨ ਤੇ ਹੈਗਾ ਵੈ, ਤਾਂ ਅਸੀਂ ਸਾਰੇ ਕੋਸ਼ਿਸ਼ ਕਰੀਏ ਕਿ ਵੀ ਅਸੀਂ ਉਸ ਧਿਆਨ 'ਚ ਸਾਨੂੰ ਸਪੈਸੀਫਿਕਲੀ ਕੀ ਚਾਹੀਦਾ। ਇਹ ਮੁੱਦਾ ਮੈਂ ਬਹੁਤ ਚੰਗੀ ਤਰ੍ਹਾਂ ਚੱਕਾਂਗਾ ਕਿ ਜਿਹੜੀਆਂ ਲਾਲ ਲਕੀਰ ਦੇ ਕਰਕੇ ਹੁਣ ਮਲਕੀਤਾਂ ਦੇ ਵਿੱਚ ਝਗੜੇ ਪੈਣੇ, ਉਹ ਛੇਤੀ ਨਿਪਟਾਉਣ ਲਈ ਬਿਲਕੁਲ ਕੋਈ ਐਸਾ ਇੱਕ ਸਿਸਟਮ ਬਣਾਇਆ ਜਾਵੇ। ਔਰ ਮੈਂ ਮੇਰੀ ਸਾਰਿਆਂ ਨੂੰ ਪ੍ਰਾਰਥਨਾ ਹੈ ਕਿ ਜੇ ਕਿਸੇ ਦੇ ਦਿਮਾਗ 'ਚ ਕੋਈ ਵਿਚਾਰ ਹੋਵੇ ਤੇ ਕਾਇੰਡਲੀ ਸ਼ੇਅਰ ਕਰੋ ਚੈਨਲ ਦੇ ਥਰੂ, ਕਿ ਵੀ ਕੀ ਹੋਣਾ ਚਾਹੀਦਾ, ਅਸੀਂ ਉਸ ਗੱਲ ਨੂੰ ਅੱਗੇ ਲਿਜਾਵਾਂਗੇ ਹਰ ਹਾਲਤ 'ਚ। ਇਸੇ ਤਰ੍ਹਾਂ ਹੀ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਵੀ ਕਿਤੇ ਕਿਤੇ ਵਧੀਕੀਆਂ ਹੋ ਜਾਂਦੀਆਂ, ਤਾਂ ਇੱਕ ਮੇਰੀ ਬਿਲਕੁਲ ਸਟਾਰਟ ਜਦੋਂ ਸਰਕਾਰ ਹੋਈ ਹੈ ਤਾਂ ਮੰਤਰੀ ਜੀ ਨਾਲ ਮੇਰੀ ਗੱਲ ਹੋਈ, ਮੈਂ ਹਮੇਸ਼ਾ ਹੀ ਇਹ ਚਾਹੁੰਦਾ ਕਿ ਕੁਛ ਚੀਜ਼ਾਂ ਐਸੀਆਂ ਹੁੰਦੀਆਂ, ਕੁਛ ਸੁਵਿਧਾਵਾਂ ਐਸੀਆਂ ਹੁੰਦੀਆਂ ਜਿਨ੍ਹਾਂ ਨੂੰ ਦੇਣ ਲਈ ਪੈਸਾ ਵੀ ਨਹੀਂ ਲੱਗਦਾ। ਹਾਂਜੀ, ਸਿਰਫ ਤੁਸੀਂ ਇੱਕ ਵਿਚਾਰਧਾਰਾ ਦੇ ਨਾਲ ਹੀ ਬੰਦੇ ਦਾ ਮਨ ਜਿੱਤ ਲੈਂਦੇ ਹੋ, ਤੇ ਅਸੀਂ ਚਾਹੁੰਦੇ ਹਾਂ ਕਿ ਵੀ ਪੰਜਾਬ 'ਚ ਜਦੋਂ ਬੰਦਾ ਆਵੇ ਤਾਂ ਇਹਨਾਂ ਦਾ ਪੰਜਾਬ ਗਵਰਨਮੈਂਟ ਦਾ ਇੱਕ ਵੈਬਸਾਈਟ ਹੈਗਾ NRIPunjab.gov.in, ਜਾਂ ਹੋਰ ਵੀ, ਇਹ ਹਲੇ ਪੂਰਾ ਐਕਟਿਵ ਨਹੀਂ ਹੈਗਾ, ਪਰ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਇਹਦੇ 'ਚ ਇੰਨੀ ਕੁ ਇਹਨੂੰ ਯੂਜ਼ਰ ਫਰੈਂਡਲੀ ਬਣਾ ਦਈਏ ਕਿ ਜੇ ਕੋਈ ਬੰਦਾ ਉੱਥੇ ਆਪਣਾ ਟਰੈਵਲ ਰਜਿਸਟ੍ਰੇਸ਼ਨ ਕਰਾ ਲੈਂਦਾ ਤਾਂ ਆਉਣ ਵਾਲੇ ਟਾਈਮ 'ਚ ਪੰਜਾਬ 'ਚ ਜਦੋਂ ਆਏਗਾ ਤਾਂ ਉਹਨੂੰ ਪੰਜਾਬ 'ਚ ਏਅਰਪੋਰਟ 'ਤੇ ਆਉਂਦੇ ਹੀ, ਪੰਜਾਬ ਐਂਟਰ ਕਰਦੇ ਹੀ ਵੈਲਕਮ ਮੈਸੇਜ ਮਿਲੂਗਾ, ਉਹਨੂੰ ਨਾਲ ਦੀ ਨਾਲ ਹੀ ਇੱਕ ਫੈਸਿਲਿਟੀ ਦਿੱਤੀ ਜਾਏਗੀ ਕਿ ਜਿਹੜਾ ਥਾਣਾ ਉਹਦੇ ਨਾਂ ਜਾਂ NRI ਪੁਲਿਸ ਥਾਣਾ ਜਿਹੜਾ ਉਹਨੂੰ ਲੱਗਦਾ ਵੈ, ਉੱਥੇ ਦੇ ਕਿਸੇ ਬੰਦੇ ਦਾ ਨੰਬਰ ਅਤੇ ਉਹਦਾ ਨਾਮ ਉਹਨੂੰ ਮਿਲ ਜਾਵੇ। ਠੀਕ ਹੈ, ਉਹਦੇ ਨਾਲ ਕੀ ਹੈ ਕਿ ਉਹਨੂੰ ਹਮੇਸ਼ਾ ਇਹ ਮਹਿਸੂਸ ਹੋਵੇ ਕਿ ਉਹਦੇ ਕੋਲ ਇੱਕ ਕੰਟੈਕਟ ਪੁਆਇੰਟ ਹੈਗਾ ਕਿ ਜੇ ਮੈਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਇਸ ਕੰਟੈਕਟ ਪੁਆਇੰਟ ਦੇ ਥਰੂ ਮੈਂ, ਇਹ ਵਿਚਾਰ ਮੇਰਾ ਸਾਂਝਾ ਹੋ ਚੁੱਕਾ ਵਾ ਸਰਕਾਰ ਨਾਲ, ਔਰ ਸਰਕਾਰ ਇਹ 'ਤੇ ਕਾਫ਼ੀ ਵਿਚਾਰ ਕਰ ਰਹੀ ਹੈ, ਔਰ ਇਹ ਮੈਨੂੰ ਉਮੀਦ ਹੈ ਕਿ ਵੀ ਅਸੀਂ ਮਗਰ ਪੈ ਕੇ ਇਹਨੂੰ ਜਲਦੀ ਹੀ ਕਰਾ ਲਵਾਂਗੇ। ਮਸਲੇ ਜਿਹੜੇ ਨੇ ਕੀ ਹੈ ਕਿ ਜਿਹੜਾ ਵਿਜ਼ਨ ਸੀ ਨਾ ਕੁਛ ਪਹਿਲੇ ਲੋਕਾਂ ਦਾ, ਉਹ ਇਹ ਸੀਗਾ ਕਿ ਮਸਲੇ ਜਾਂ ਪੁਲਿਸ ਰਿਲੇਟਿਡ ਮਸਲਿਆਂ ਦਾ ਹੱਲ ਹੋਇਆ, ਹਾਂਜੀ, ਅਤੇ ਜਾਂ ਜੁਡੀਸ਼ਰੀ ਰਿਲੇਟਿਡ ਮਸਲਿਆਂ ਦਾ ਹੱਲ, ਹਾਂਜੀ, ਪ੍ਰੋਪਰਟੀ ਰਿਲੇਟਿਡ ਰੈਂਟ ਐਕਟ ਬਣੇ, ਦੇਖੋ ਕੁਛ ਨਾ ਕੁਛ ਲਗਾਤਾਰ ਹੁੰਦਾ ਹੀ ਰਿਹਾ। ਬਿਲਕੁਲ, ਠੀਕ ਹੈ, ਰੈਂਟ ਐਕਟ 'ਚ ਚੇਂਜ ਹੋਇਆ, ਜ਼ਮੀਨਾਂ ਖਾਲੀ ਕਰਾਉਣ ਲਈ ਕਾਨੂੰਨ ਬਣ ਗਿਆ, ਜਿਸ ਤਰ੍ਹਾਂ ਡਿਮਾਂਡ ਆਉਂਦੀ ਹੈ ਰਿਸਪੋਂਸ ਆਉਂਦਾ ਗਿਆ, ਪਰ ਅਸੀਂ ਥੋੜ੍ਹੀ ਆਪਣੀ ਡਿਮਾਂਡ ਵਧਾ ਦਈਏ। ਮੈਂ ਹੁਣ ਇੱਕ ਡਿਮਾਂਡ ਲਿਸਟ ਡਿਸਕਸ ਕੀਤੀ ਹੈ, ਔਰ ਉਹਦੇ 'ਚ ਮੈਂ ਚਾਹਾਂਗਾ ਕਿ ਹਰ ਇੱਕ ਦੇਖਣ ਵਾਲਾ ਸਾਡਾ ਜਿਹੜਾ ਸਰੋਤਾ ਹੈਗਾ, ਦਰਸ਼ਕ ਹੈਗਾ, ਉਹ ਚੈਨਲ ਦੇ ਰਾਹੀਂ ਬਲਕਿ ਹੋਰ ਫੀਡਬੈਕ ਦੇਵੇ ਕਿ ਉਹਨੂੰ ਕਿਸ ਤਰ੍ਹਾਂ ਦੀ ਦਿੱਕਤ ਆਉਂਦੀ ਹੈ। ਮੇਰਾ ਕਹਿਣ ਦਾ ਮਤਲਬ ਹੈ ਇੰਡੀਵਿਜੁਅਲ ਪ੍ਰੋਬਲਮ ਨਹੀਂ, ਟਾਈਪ ਆਫ ਪ੍ਰੋਬਲਮ 'ਤੇ ਗੱਲ ਕਰੀਏ। ਇੰਡੀਵਿਜੁਅਲ ਤਾਂ ਜਿਹੜੀ ਹੈਗੀ ਹੈ ਉਹ ਚੈਨਲ ਦੇ ਥਰੂ ਆਉਂਦੀ ਆਉਂਦੀ ਹੈ, ਲੇਕਿਨ ਉਹਦੇ ਤੋਂ ਅਸੀਂ ਇੱਕ ਟਾਈਪ ਆਫ ਪ੍ਰੋਬਲਮ, ਜਿਵੇਂ ਮੇਰੀ ਲਖਾ ਸਿੰਘ ਜੀ ਨਾਲ ਹੀ ਡਿਸਕਸ਼ਨ ਹੋ ਰਹੀ ਸੀ ਕਿ ਸਕਸੈਸ਼ਨ ਇੱਕ ਬੜੀ ਵੱਡੀ ਪ੍ਰੋਬਲਮ ਹੈ, ਕਿ ਬਹੁਤ ਇਨਸਾਨ ਨੇ, ਦੇਖੋ ਜੀ ਮ੍ਰਿਤਯੂ ਨਿਸ਼ਚਿਤ ਹੈ, ਤਾਂ ਜਦੋਂ ਇਨਸਾਨ ਦੀ ਮ੍ਰਿਤਯੂ ਹੋ ਜਾਂਦੀ ਹੈ ਉਸ ਤੋਂ ਬਾਅਦ ਵਿਰਾਸਤ ਨਹੀਂ ਚੜ੍ਹਦੀ, ਉਹਦੇ 'ਚ ਬੜੀਆਂ ਦਿੱਕਤਾਂ ਆਉਂਦੀਆਂ, ਉਹ ਤੋਂ ਬਾਕੀ ਫੈਮਿਲੀ ਇੰਡੀਆ 'ਚ ਆ ਨਹੀਂ ਪਾਉਂਦੀ, ਤਾਂ ਅਸੀਂ ਚਾਹੁੰਦੇ ਹਾਂ ਕਿ ਵੀ ਕਾਨੂੰਨ 'ਚ ਚੇਂਜ ਕੀਤੀ ਜਾਵੇ ਕਿ ਜਿਹੜੀ NRI ਦੀ ਵਿਰਾਸਤ ਹੈਗੀ ਹੈ ਇਹਨੂੰ ਸਿੱਧਾ ਹੀ ਦੇ ਦਿੱਤਾ ਜਾਵੇ ਸੈਲਫ ਡੈਕਲਰੇਸ਼ਨ ਬੇਸਿਸ ਤੇ, ਔਰ ਜੇ ਕੋਈ ਗਲਤ ਕਰੇਗਾ ਤਾਂ ਉਹਦੇ ਲਈ ਕਾਨੂੰਨ ਹੋਵੇ ਕਿ ਗਲਤ ਬੰਦੇ ਨੂੰ ਸਜ਼ਾ ਮਿਲੇ, ਤਾਂ ਕਿ ਕੰਮ ਜਿਹੜਾ ਸਹੀ ਕਰ ਰਿਹਾ ਉਹਨੂੰ ਰੁਕਾਵਟ ਨਾ ਹੋਵੇ। ਔਰ ਇਹ ਵੀ ਗੱਲ ਜਿਹੜਾ ਸਾਡਾ ਵਿਚਾਰ ਹੋ ਚੁੱਕਾ ਵਾ, ਔਰ ਉਮੀਦ ਹੈ ਕਿ ਵੀ ਇਹ ਵੀ ਛੇਤੀ ਕਰਾ ਪਾਵਾਂਗੇ। ਇਸ ਤੋਂ ਇਲਾਵਾ ਇੱਕ ਲਿਸਟ ਬਣਾਈ ਹੈ ਜੀ, ਸਾਰੀਆਂ ਚੀਜ਼ਾਂ ਡਿਸਕਸ ਕੀਤੀਆਂ, ਇੱਕ ਤਾਂ ਹੋ ਗਿਆ ਚਲੋ ਤੁਸੀਂ ਜਦੋਂ ਇੱਥੇ ਹੈਗੇ ਹੋ, ਮੈਂ ਦੱਸਦਾ ਜੀ ਕੁਛ ਚੀਜ਼ਾਂ ਹੈਗੀਆਂ ਲੇਕਿਨ ਅਵੇਅਰਨੈਸ ਬਹੁਤ ਘੱਟ ਹੈ। ਹਾਂਜੀ,
ਇੱਕ ਪੈਸਕੋ ਇੱਕ ਕੰਪਨੀ ਹੈ ਜੀ ਪੰਜਾਬ ਪੁਲਿਸ ਦੀ ਜਿਹੜੀ ਕਿ ਪ੍ਰਾਈਵੇਟ ਸਿਕਿਉਰਿਟੀ ਦਿੰਦੀ ਹੈ ਐਨਆਰਆਈਜ਼ ਨੂੰ। ਅੱਛਾ ਜੀ, ਹਾਂਜੀ। ਕੋਈ ਵੀ ਬੰਦਾ ਔਨ ਪੇਮੈਂਟ ਆਫ ਸਰਟਨ ਅਮਾਊਂਟ ਸਿਕਿਉਰਿਟੀ ਲੈ ਸਕਦਾ ਜੀ, ਠੀਕ ਹੈ। ਉਹ ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂਗਾ, ਠੀਕ ਹੈ। ਅਸੀਂ ਚਾਹੁੰਦੇ, ਅਸੀਂ ਇੱਕ ਵੈਬਸਾਈਟ ਦੇ ਥਰੂ ਇਹ ਅਵੇਅਰਨੈਸ ਵਧਾਵਾਂਗੇ, ਵਧਾਉਣਾ ਚਾਹੁੰਦੇ ਹਾਂ। ਹਾਂਜੀ, ਮਤਲਬ ਐਟਲੀਸਟ ਮੈਂ ਆਪਣੀ ਜਿੰਨੀ ਮੇਰੀ ਮਾਈਟ ਹੈ ਔਰ ਜਿੰਨੇ ਮੈਂ ਕਨੈਕਟੀਵਿਟੀ ਹੈਗੀ ਹੈ, ਜਿਵੇਂ ਲੱਖਾ ਸਿੰਘ ਨੇ ਕਿਹਾ, ਮੇਰੀ ਕੋਸ਼ਿਸ਼ ਰਹਿੰਦੀ ਹੈ ਜੀ ਕਿ ਹਮੇਸ਼ਾ ਹੀ ਅਸੀਂ ਕੋਈ ਨਾ ਕੋਈ ਕੰਮ ਐਨਆਰਆਈਜ਼ ਲਈ ਕਰਦੇ ਰਹੀਏ ਆਊਟ ਆਫ ਮਾਈ ਨੌਲੇਜ ਔਰ ਰਿਲੇਸ਼ਨਸ਼ਿਪ। ਇੱਕ ਬੜਾ ਵੱਡਾ ਮਸਲਾ ਲੱਖਾ ਜੀ ਸਾਡਾ, ਲੱਖਾ ਸਿੰਘ ਜੀ ਜਿੱਥੇ ਜੀ ਤੁਸੀਂ ਆਪਾਂ ਇਹ ਗੱਲ ਕਰਦੇ ਨਾ ਸਿਕਿਉਰਿਟੀ ਦੀ, ਇਸ ਗੱਲ ਦੀ ਵੀ ਸਾਡੇ ਲੋਕ ਐਕਸੈਪਟ ਨਹੀਂ ਕਰਦੇ ਸਿਕਿਉਰਿਟੀ ਨੂੰ। ਮੈਂ ਕਿਉਂ, ਕਿਉਂਕਿ ਸਾਡੇ ਤਾਂ ਇੱਥੇ MLA ਨੇ ਜਾਣਾ ਹੋਵੇ ਤੇ ਉਹਦੇ ਲਈ ਸੜਕਾਂ ਸਾਫ ਕਰ ਦਿੰਦੇ ਆ, ਤੇ ਸਾਡੇ ਮੁਲਕ ਦੇ ਵਿੱਚ MP ਵੀ ਪ੍ਰਧਾਨ ਮੰਤਰੀ ਵੀ ਜਾਂਦਾ, ਕੋਈ ਉੱਥੇ ਸਿਕਿਉਰਿਟੀ ਨਹੀਂ ਕੁਛ ਨਹੀਂ। ਪਰ ਉਹ ਗੱਲ ਠੀਕ ਹੈ, ਜੇ ਬੰਦੇ ਨੂੰ ਜ਼ਰੂਰਤ ਹੈ, ਜ਼ਰੂਰਤ ਆ ਤੇ ਉਹ ਕਰ ਵੀ ਸਕਦਾ, ਕਰ ਵੀ ਸਕਦਾ। ਪਰ ਇਹ ਮਤਲਬ ਇਹੋ ਜੇ ਕਿਤੇ ਗੌਰਮੈਂਟ ਇੱਦਾਂ ਦੇ ਲਾਅ ਜਿਹੜੇ ਆ ਉਹ ਬਣਾ ਦੇਵੇ ਵੀ ਉਸ ਬੰਦੇ ਨੂੰ ਕੋਈ ਦਿੱਕਤ ਹੀ ਨਾ ਆਵੇ, ਦਿੱਕਤ ਹੀ ਨਾ ਆਵੇ, ਜਿਹੜੀ ਰਿਐਲਿਟੀ ਹੈ ਜਾਂ ਉਹਦਾ ਰਾਈਟ ਆ ਉਹਨੂੰ ਮਿਲੇ, ਵੈਸੇ ਹੀ ਮਿਲ ਜੇ ਉਹਨੂੰ ਰਾਈਟ, ਉਦਾਂ ਹੀ ਮਿਲੇ ਜੋ ਵੀ ਇੱਦਾਂ ਹੈਗਾ। ਜੇ ਸਿਸਟਮ 'ਚ ਕੋਈ ਚੇਂਜਸ ਆ ਜਾਵੇ ਤੇ ਬਹੁਤ ਸਾਰੇ ਮਸਲੇ ਗੁਪਤਾ ਜੀ ਉਦਾਂ ਹੀ ਹੱਲ ਹੋ ਸਕਦੇ। ਬਿਲਕੁਲ ਸਹੀ ਹੈ ਲਖਾ ਜੀ, ਮੈਂ ਪੂਰੀ ਤਰ੍ਹਾਂ ਇਤਫਾਕ ਰੱਖਦਾ ਤੁਹਾਡੇ ਨਾਲ ਜੀ, ਕਿਉਂਕਿ ਇਹੀ ਮੇਰੀ ਕੋਸ਼ਿਸ਼ ਹੈ ਜੀ ਕਿ ਅਸੀਂ ਸਿਸਟਮ 'ਚ ਹੀ ਚੇਂਜ ਕਰ ਦਈਏ ਤਾਂ ਕਿ ਲੋਕਾਂ ਨੂੰ ਬਿਲਕੁਲ ਖਰਾਬ ਹੀ ਨਾ ਹੋਣਾ ਪਵੇ। ਔਰ ਮੈਂ ਬਿਲਕੁਲ ਇਸ ਮਾਮਲੇ 'ਚ ਸੈਂਸਿਟਿਵ ਹਾਂ ਕਿ ਪੰਜਾਬ ਦਾ ਕੈਪੀਟਲ ਜਿਹੜਾ ਇੰਨੀ ਮਿਹਨਤ ਨਾਲ, ਦੇਖੋ ਇਹ ਇਕੱਲਾ ਪੈਸਾ ਨਹੀਂ ਹੈਗਾ ਜੀ, ਇਹਦੇ 'ਚ ਇਮੋਸ਼ਨਸ ਵੀ ਨੇ ਜੀ, ਖੂਨ ਪਸੀਨਾ ਲੱਗਿਆ ਸਾਡੇ ਬਿਲਕੁਲ ਜੀ। ਜਿਵੇਂ ਤੁਸੀਂ ਦੱਸਿਆ ਕਿ ਇਸ ਵਿਚਾਰ ਨਾਲ ਜਾਂਦੇ ਸੀਗੇ ਕਿ 5-7 ਸਾਲਾਂ ਬਾਅਦ ਵਾਪਸ ਹੀ ਆ ਜਾਣਾ, ਬਿਲਕੁਲ ਠੀਕ ਹੈ। ਉਹ ਪੈਸਾ ਅਸੀਂ ਹੁਣ ਇੰਨੇ ਆਰਾਮ ਨਾਲ ਔਰ ਬਿਨਾਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਤਕਲੀਫ ਕੀ ਹੈ, ਇਹ ਵਾਪਸ ਨਹੀਂ ਜਾਣ ਦੇ ਸਕਦੇ। ਮੈਂ ਚਾਹਾਂਗਾ ਕਿ ਹਰ ਬੰਦਾ ਆਪਣੇ ਅੰਦਰ ਵੀ ਵਿਚਾਰ ਕਰੇ ਕਿ ਜੇ ਉਹਨੂੰ ਵਾਕਈ ਉੱਥੇ ਲੋੜ ਨਹੀਂ, ਦੇਖੋ ਬਿਜ਼ਨਸ ਕਰਨਾ ਤਾਂ ਲਿਜਾਣਾ ਹੀ ਹੈ, ਹਾਂਜੀ ਠੀਕ ਹੈ ਨਾ। ਉੱਥੇ ਇੱਕ ਦੇ 10 ਬੰਦੇ ਤਾਂ ਉਹਨੇ ਆਪਣਾ ਬਿਜ਼ਨਸ ਵਪਾਰ ਕਰਨਾ ਹੈ, ਪਰ ਮੈਂ ਫਿਰ ਵੀ ਸਮਝਦਾ ਕਿ ਸਾਡੇ ਪੰਜਾਬੀਆਂ ਦੀ ਇਮੋਸ਼ਨ ਜਿਹੜੀ ਹੈ ਇਸ ਤੋਂ ਵੀ ਭਾਰੀ ਹੈ ਜੀ, ਕਿ ਅਸੀਂ ਇੱਥੇ ਵੀ ਸੈਕਰੀਫਾਈਸ ਕਰ ਸਕਦੇ ਹਾਂ। ਹਾਂਜੀ, ਕਿ ਅਸੀਂ ਕਹਿੰਦੇ ਨਹੀਂ ਯਾਰ ਪੰਜਾਬ 'ਚ ਜ਼ਮੀਨ ਨਹੀਂ ਵੇਚਣੀ, ਮੇਰੀ ਉੱਥੇ ਇੰਨੇ ਕਿੱਲੇ ਜ਼ਮੀਨ ਹੈ। ਸੋ ਇਹ ਇਸ਼ੂ ਜਿਹੜਾ ਹੈ ਬਿਲਕੁਲ ਇਸ ਗੱਲ ਨਾਲ ਰਿਲੇਟਿਡ ਹੈ ਜਿਹੜੀ ਤੁਸੀਂ ਚੱਕੀ ਹੈ ਕਿ ਜੇ ਸੁਵਿਧਾਵਾਂ ਹੋਣਗੀਆਂ, ਜੇ ਇੱਥੇ ਤਕਲੀਫ ਨਹੀਂ ਹੋਏਗੀ, ਇਨਸਾਫ਼ ਮਿਲਦਾ ਹੋਏਗਾ ਤਾਂ ਇਹ ਕੰਮ ਆਪਣੇ ਆਪ ਹੀ ਹੋਏਗਾ। ਤਾਂ ਮੈਂ ਮਸਲਿਆਂ ਦੀ ਗੱਲ ਕਰ ਰਿਹਾ ਸੀ, ਇੱਕ ਮਸਲਾ ਜਿਹੜਾ ਹੋਰ, ਤੁਸੀਂ ਟੈਕਸ ਰਿਲੇਟਿਡ ਗੱਲ ਕੀਤੀ, ਮੈਂ ਬੜੀ ਵਾਰੀ ਇਸ ਚੈਨਲ ਤੇ ਆਪਾਂ ਦੱਸ ਚੁੱਕੇ ਹਾਂ ਕਿ ਜਦੋਂ ਤੁਸੀਂ ਜ਼ਮੀਨ ਵੇਚਦੇ ਹੋ ਤਾਂ ਟੈਕਸ ਐਟ ਸੋਰਸ ਕੱਟਿਆ ਜਾਂਦਾ ਹੈ, ਔਰ ਉਹ ਬੜਾ ਹੈਵੀ ਹੈ, 21% ਦੇ ਕਰੀਬ 20.8% ਟੈਕਸ ਕੱਟਿਆ ਜਾਂਦਾ। ਪਰ ਉਹਦੇ ਲਈ ਸਾਨੂੰ ਪ੍ਰੋਵੀਜ਼ਨ ਵੀ ਮਿਲੀ ਹੋਈ ਹੈ ਕਿ ਅਸੀਂ ਉਹਦਾ ਇੱਕ ਸਰਟੀਫਿਕੇਟ ਲੈ ਸਕਦੇ ਹਾਂ ਇੰਟਰਨੈਸ਼ਨਲ ਟੈਕਸੇਸ਼ਨ ਤੋਂ ਕਿ 0 ਕੱਟਿਆ ਜਾਵੇ ਜਾਂ 1% ਕੱਟਿਆ ਜਾਵੇ ਜਾਂ 2% ਕੱਟਿਆ ਜਾਵੇ, ਜਿੰਨਾ ਲੱਗਦਾ ਉਨਾ ਕੱਟਿਆ ਜਾਵੇ, ਠੀਕ ਹੈ। ਪਰ ਪ੍ਰੋਬਲਮ ਇਹ ਹੈ ਕਿ ਮੈਂ ਹਾਲਾਂਕਿ ਚਾਰਟਰਡ ਅਕਾਊਂਟੈਂਟ ਹਾਂ, ਮੈਨੂੰ ਪ੍ਰੋਫੈਸ਼ਨਲ ਪੂਰੀ ਐਕਸਪਰਟੀਜ਼ ਹੈ ਮੇਰੀ, ਉਹਦੇ ਅਸੀਂ ਫਾਰਮ ਭਰਦੇ ਹਾਂ ਤਾਂ ਮਹੀਨਾ ਮਹੀਨਾ 2-2 ਮਹੀਨੇ ਜਵਾਬ ਨਹੀਂ ਆਉਂਦਾ, ਔਰ ਉਹਦੇ ਚ ਕੀ ਹੈ ਕਿ NRI ਕੋਲ ਟਾਈਮ ਥੋੜਾ ਹੁੰਦਾ ਹੈ, ਤਾਂ ਉਹ ਫਿਰ ਕੀ ਹੈ ਕਿ ਇਹ ਕਿਸੇ ਵੇਲੇ ਕਰਪਸ਼ਨ ਦਾ ਕਾਰਨ ਵੀ ਬਣਦਾ ਹੈ ਜੀ। ਹਾਂ, ਇੱਕ ਤਾਂ ਟਾਈਮ ਥੋੜਾ ਹੁੰਦਾ, ਕਿਸੇ ਵੇਲੇ ਇਹਦੇ ਨਾਲ ਤਕਲੀਫ ਵੀ ਹੁੰਦੀ ਹੈ, ਬੰਦੇ ਨੂੰ ਵਾਪਸ ਜਾਣਾ ਪੈਂਦਾ ਜਾਂ ਜ਼ਿਆਦਾ ਟੈਕਸ ਕਟਾਉਣਾ ਪੈਂਦਾ। ਤਾਂ ਇਹ ਵੀ ਅਸੀਂ ਹੁਣ ਚਾਹ ਰਹੇ ਹਾਂ ਕਿ ਜਿਹੜਾ NRI ਕਮਿਸ਼ਨ ਜਾਂ NRI ਡਿਪਾਰਟਮੈਂਟ ਆਫ NRI ਅਫੇਅਰ ਹੈ, ਇਹਦੇ ਥਰੂ ਇਹਨਾਂ ਦੀ ਇੰਟਰਫੇਰੈਂਸ ਕਰਾਈਏ, ਔਰ ਜਿਹੜੇ ਇਨਕਮ ਟੈਕਸ ਵਾਲੇ ਡਿਪਾਰਟਮੈਂਟ ਦੇ ਵੱਡੇ ਅਧਿਕਾਰੀ ਨੇ ਉਹਨਾਂ ਦਾ ਟਾਈਅਪ ਕਰਾਈਏ, ਔਰ ਇਹਨੂੰ ਟਾਈਮ ਬਾਊਂਡ ਕਰਾਈਏ ਕਿ 7 ਦਿਨਾਂ ਦੇ ਵਿੱਚ ਇਹ ਆਏਗਾ ਹੀ ਆਏਗਾ। ਮੇਰੀ ਲਖਾ ਸਿੰਘ ਜੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਇਸ ਗੱਲ ਨੂੰ 1-2 ਮਹੀਨੇ 'ਚ ਪ੍ਰਵਾਨ ਚੜਾ ਦਈਏ। ਹਾਂ ਠੀਕ ਹੈ, ਇੱਕ ਹਫ਼ਤਾ ਟਾਈਮ ਬਾਊਂਡ ਹੋਊਗਾ, ਔਰ ਉਹ ਵੈਬਸਾਈਟ 'ਤੇ ਲਿਖਿਆ ਹੋਊਗਾ ਕਿ ਜੀ ਇੱਕ ਹਫ਼ਤੇ ਦੇ ਵਿੱਚ ਵਿੱਚ ਜਾਂ ਰਿਜੈਕਟ ਹੋਊਗਾ ਜਾਂ ਅਸੈਪਟ ਹੋਊਗਾ। ਬਿਲਕੁਲ ਠੀਕ ਹੈ, ਰਿਜੈਕਟ ਜੇ ਹੁੰਦਾ ਰਿਜੈਕਟ ਹੋ ਜਾਵੇ, ਹਾਂ, ਲੇਕਿਨ ਉਹਦਾ ਕੋਈ ਕਾਰਨ ਹੋਏਗਾ, ਹਾਂ, ਤੇ ਜੇ ਉਹ ਪਾਸ ਹੋਣ ਵਾਲਾ ਤਾਂ ਪਾਸ ਹੋ। ਬਿਲਕੁਲ, ਇਹ ਇੱਕ ਬੜਾ ਵੱਡਾ ਮਸਲਾ ਹੈ ਜਿਹਦੇ ਪਿੱਛੇ NRI ਜਿਹੜੇ ਨੇ ਸਾਡੇ ਭਰਾ ਬੜੇ ਤੰਗ ਹੁੰਦੇ ਨੇ ਜਦੋਂ ਇੱਥੇ ਆਉਂਦੇ ਨੇ ਜੀ। ਪ੍ਰੋਪਰਟੀ ਰਿਲੇਟਿਡ ਹੋਰ ਇੱਕ ਮੁੱਦਾ ਹੈਗਾ ਜੀ ਕਿ ਜਿਵੇਂ ਕਿ ਅੱਜ ਕੱਲ ਆਨਲਾਈਨ ਅਪੁਆਇੰਟਮੈਂਟ ਦਾ ਮੁੱਦਾ ਆ ਗਿਆ। ਹਾਂ ਜੀ, ਆਨਲਾਈਨ ਅਪੁਆਇੰਟਮੈਂਟ ਦਾ ਮਤਲਬ ਹੈ ਕਿ ਤੁਸੀਂ ਬਾਉਂਡ ਹੋ ਗਏ ਉਸੇ ਤਰੀਕ ਨੂੰ ਤੁਸੀਂ ਰਜਿਸਟਰੀ ਕਰਾ ਲਈ ਹੈ। ਬਿਲਕੁਲ, ਹਾਂ, ਹੁਣ NRI ਭਰਾ ਕਿਤੇ ਪਿੰਡ 'ਚ ਗਿਆ, ਕਿਤੇ ਰਿਸ਼ਤੇਦਾਰ 'ਤੇ ਗਿਆ, ਕਿਤੇ ਕੁਛ ਹੋਰ ਹੋ ਗਿਆ, ਕੋਈ
ਮਾੜੀ ਘਟਨਾ ਵਾਪਰੀ ਉਹ ਤਰੀਕ ਤੇ ਨਹੀਂ ਪਹੁੰਚ ਸਕਿਆ ਨਹੀਂ ਪਹੁੰਚ ਸਕਿਆ ਹਾਂਜੀ ਤਾਂ ਉਹਦਾ ਨੁਕਸਾਨ ਹੁੰਦਾ ਉਸ ਤੋਂ ਬਾਅਦ ਉਹਨੂੰ ਫਿਰ ਦੁਬਾਰਾ ਆਨਲਾਈਨ ਲੈਣੀ ਪੈਂਦੀ ਹੈ ਉਹ ਕਦੋਂ ਖੁੱਲਣੀ ਕਦੋਂ ਨਹੀਂ ਖੁੱਲਣੀ ਇਹ ਵੀ ਕਾਨੂੰਨ ਬੜੀ ਛੇਤੀ ਬਦਲਣਾ ਚਾਹੀਦਾ ਹੈ ਕਿ ਵੀ ਇਹ NRI ਨੂੰ ਫੈਸਿਲਿਟੀ ਹੋਣੀ ਚਾਹੀਦੀ ਹੈ ਕਿ ਵਾਕਿੰਗ ਦੇ ਉੱਤੇ ਰਜਿਸਟਰੀ ਕਰਾ ਬਿਲਕੁਲ ਜੀ ਬਿਲਕੁਲ ਜਦੋਂ ਮਰਜ਼ੀ ਜਾਵੇ ਆਪਣਾ ਪਾਸਪੋਰਟ ਦਿਖਾਵੇ ਮੈਂ NRI ਹਾਂ ਮੈਂ ਹੁਣ ਆਇਆ ਜੀ ਮੈਂ ਜਦੋਂ ਉਹਦੇ ਲਈ ਕੀ ਦਿੱਕਤ ਹੈ ਇਹ ਹਾਲੇ ਤੱਕ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਜੀ ਇਹ ਹਜੇ ਤੱਕ ਕਿਸੇ ਨੇ ਡਿਮਾਂਡ ਹੀ ਨਹੀਂ ਕੀਤੀ ਨਹੀਂ ਕੀਤੀ ਡਿਮਾਂਡ ਇਹ ਪਰ ਇਹ ਲਾਗੂ ਵੀ ਥੋੜੇ ਚਿਰਾਂ ਤੋਂ ਹੀ ਹੋਇਆ ਇਹ ਹੁਣ ਹੋ ਗਿਆ ਸਾਲ ਦੋ ਸਾਲ ਹੋ ਗਿਆ ਔਰ ਬੜੇ NRI ਸਾਡੇ ਕੋਲ ਪਰੇਸ਼ਾਨ ਹੋ ਕੇ ਜਾਂਦੇ ਨੇ ਡਾਕਟਰ ਅਸ਼ਨੀ ਕੁਮਾਰ ਗੁਪਤਾ ਜੀ ਜਿਹੜੇ ਕਿ ਚਾਰਟਰਡ ਅਕਾਊਂਟੈਂਟ ਜਿਨ੍ਹਾਂ ਦਾ ਕਿ ਜਲੰਧਰ ਦੇ ਵਿੱਚ ਬੜਾ ਵੱਡਾ ਦਫ਼ਤਰ ਹੈ ਅਤੇ ਅੱਜ ਉਹਨਾਂ ਦੇ ਦਫ਼ਤਰ ਵਿੱਚ ਹੀ ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਆ ਭਾਵਾਂ ਕਿ ਆਪ ਦਰਸ਼ਕਾਂ ਨੇ ਉਹਨਾਂ ਨੂੰ ਟੈਲੀਫੋਨ 'ਤੇ ਸਾਡੇ ਲਾਈਵ ਪ੍ਰੋਗਰਾਮ ਵਿੱਚ ਉੱਥੇ ਇੰਗਲੈਂਡ ਵਿੱਚ ਵੀ ਦੇਖਿਆ ਲੇਕਿਨ ਅੱਜ ਅਸੀਂ ਉਹਨਾਂ ਦੇ ਦਫ਼ਤਰ ਵਿੱਚ ਆ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ ਜਿਹੜੀ ਮਨ ਨੂੰ ਬੜੀ ਤਸੱਲੀ ਹੋ ਰਹੀ ਕਿ ਇਹ NRI ਭੈਣਾਂ ਭਰਾਵਾਂ ਲਈ ਕਿੰਨੇ ਫਿਕਰਮੰਦ ਆ ਅਤੇ ਕਿੰਨਾ ਉਹਨਾਂ ਲਈ ਕੰਮ ਕਰ ਰਹੇ ਆ ਗੌਰਮੈਂਟ ਦੇ ਨਾਲ ਮਿਲ ਜੁਲ ਕੇ ਜਿਹੜੀਆਂ ਵੀ ਸਾਨੂੰ ਸਹੂਲਤਾਂ ਮੈਂ ਇਹ ਵੀ ਦਰਸ਼ਕਾਂ ਨੂੰ ਬੇਨਤੀ ਕਰਾਂਗਾ ਕਿ ਅਸੀਂ ਅਗਲੇ ਹਫ਼ਤੇ ਮੈਂ ਆ ਕੇ ਬੁੱਧਵਾਰ ਨੂੰ ਪ੍ਰੋਗਰਾਮ ਤਕਰੀਬਨ 20 ਅਕਤੂਬਰ ਨੂੰ ਜਿਹੜਾ ਬੁੱਧਵਾਰ ਆਉਣਾ ਉਹਦੇ 'ਚ ਪ੍ਰੋਗਰਾਮ ਲਾਵਾਂਗੇ ਅਤੇ ਤੁਸੀਂ ਜ਼ਰੂਰ ਰਾਬਤਾ ਕਾਇਮ ਕਰਨਾ ਦੱਸਣਾ ਤੁਸੀਂ ਆਪਣੀ ਸਲਾਹ ਵੀ ਦੇ ਸਕਦੇ ਹੋ ਤਾਂ ਕਿ ਅਸੀਂ ਇਹ ਗੁਪਤਾ ਸਾਹਿਬ ਨੂੰ ਜਿਹੜੀਆਂ ਤੁਹਾਡੀਆਂ ਸਲਾਹਾਂ ਉਹ ਅਸੀਂ ਪਹੁੰਚਾ ਸਕੀਏ ਕਿ ਸਾਡੇ ਲਈ NRI ਭੈਣਾਂ ਭਰਾਵਾਂ ਲਈ ਕੀ ਹੋਣਾ ਚਾਹੀਦਾ ਕਿਉਂਕਿ ਬੜੀ ਕੋਸ਼ਿਸ਼ ਹੈ ਇਹਨਾਂ ਦੀ ਇਹ ਬਿਲਕੁਲ ਬਹੁਤ ਚੰਗੀਆਂ ਗੱਲਾਂ ਦੱਸਦੇ ਹੀ ਨਹੀਂ ਇਹ ਕਰਦੇ ਹਨ ਸੋ ਇਸ ਕਰਕੇ ਬਹੁਤ ਸਾਰੇ ਸਾਡੇ NRI ਭੈਣਾਂ ਭਰਾਵਾਂ ਨੇ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਮੇਰੇ ਕੋਲੋਂ ਵੀ ਸੈਂਕੜੇ ਬੰਦਿਆਂ ਨੇ ਫੋਨ ਲੈ ਕੇ ਇਹਨਾਂ ਨਾਲ ਗੱਲਬਾਤ ਕੀਤੀ ਅਤੇ ਸੋ ਇਹਨਾਂ ਦੇ ਨਾਲ ਮਿਲ ਕੇ ਆਪਾਂ ਆਪਣੀਆਂ ਜਿਹੜੀਆਂ ਹੋਰ ਸਹੂਲਤਾਂ ਜਿਹੜੀਆਂ ਸਾਨੂੰ ਨਹੀਂ ਮਿਲਦੀਆਂ ਉਹਨਾਂ ਨੂੰ ਆਪਾਂ ਲੈਣਾ ਲੇਕਿਨ ਜੇ ਸਾਡੀ ਯੂਨਿਟੀ ਹੋਵੇ ਅਸੀਂ ਜੋ ਸਾਨੂੰ ਦੁੱਖ ਦਰਦ ਹੈ ਉਹ ਅਸੀਂ ਦੱਸੀਏ ਕਈ ਵਾਰ ਅਸੀਂ ਕਈ ਗੱਲਾਂ ਜਿਹੜੀਆਂ ਦੱਸਣ ਤੋਂ ਹੀ ਸਮਰਥ ਰਹਿ ਜਾਂਦੇ ਹਾਂ ਤਾਂ ਕਿ ਉਹਦਾ ਕੋਈ ਹੱਲ ਹੀ ਨਹੀਂ ਹੁੰਦਾ ਸੋ ਇਹਦੇ ਨਾਲ ਹੀ ਜਿਸ ਤਰ੍ਹਾਂ ਲਾਲ ਲਕੀਰ ਦੀ ਵੀ ਗੱਲ ਕੀਤੀ ਹੈ ਮੈਂ ਅਗਲੀ ਵੀ ਕਿ ਉੱਥੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਇਹਨਾਂ ਤੋਂ ਪੁੱਛ ਕੇ ਹੋਰ ਵੀ ਸਮੇਂ ਦੇ ਮੁਤਾਬਕ ਜਿਸ ਤਰ੍ਹਾਂ ਹੋ ਉਹਦੇ 'ਚ ਸਾਨੂੰ ਮੈਨੂੰ ਪਤਾ ਕਿ ਮੈਂ ਪਿੰਡਾਂ 'ਚ ਰਹਿਣ ਵਾਲਾ ਪਿੰਡਾਂ 'ਚ ਦੇਖਣ ਵਾਲਾ ਪਿੰਡਾਂ ਪੇਂਡੂਆਂ ਨੂੰ ਮਿਲਣ ਵਾਲਾ ਮੈਨੂੰ ਪਤਾ ਕਿ ਸਾਡੇ ਲਈ ਮੁਸ਼ਕਲਾਂ ਬਹੁਤ ਆਉਣੀਆਂ ਪਰ ਆਪਾਂ ਇਹਨਾਂ ਦੀ ਸਹਾਇਤਾ ਦੇ ਨਾਲ ਉਹ ਵੀ ਸਾਰੀਆਂ ਹੱਲ ਕਰਾਂਗੇ ਸੋ ਮੈਂ ਗੁਪਤਾ ਸਾਹਿਬ ਜੀ ਵੀ ਜਿਸ ਤਰ੍ਹਾਂ ਠੀਕ ਆ ਬਾਹਰਲੇ ਲੋਕ ਸ਼ਾਇਦ ਇਹ ਪ੍ਰੋਗਰਾਮ ਦੇਖ ਕੇ ਕੁਛ ਨਾ ਕੁਛ ਉਹਨਾਂ ਨੂੰ ਵੀ ਹੌਸਲਾ ਮਿਲੂਗਾ ਕਿਉਂਕਿ ਜੋ ਤੁਸੀਂ NRI ਭੈਣਾਂ ਭਰਾਵਾਂ ਲਈ ਕਰ ਰਹੇ ਹੋ ਅਤੇ ਮੈਂ ਇਹ ਜਿਹੜੀ ਇੱਕ ਗੱਲ ਜਿਹੜੀ ਬੈਂਕਾਂ ਦੀ ਆ ਰਹੀ ਆ ਫਰਜ਼ ਕਰ ਲਓ ਜੇ ਬੈਂਕਾਂ ਦੇ ਪੈਸੇ ਬੰਦਾ ਜਿਸ ਤਰ੍ਹਾਂ ਆਪਾਂ ਘਰ ਵੀ ਹਟੇ ਹਾਂ ਬੰਦੇ ਦੀ ਹੁਣ ਬਾਹਰ ਬੈਠਾ ਉਹਦੀ ਮੌਤ ਹੋ ਜਾਂਦੀ ਇੱਕ ਗੱਲ ਬੜੀ ਵਧੀਆ ਇੱਥੇ ਜਿਹੜੀ ਨੋਮੀਨੇਸ਼ਨ ਕਿਉਂਕਿ ਹੋਰ ਕਿਤੇ ਨੋਮੀਨੇਸ਼ਨ ਨਹੀਂ ਹੁੰਦੀ ਠੀਕ ਹੈ ਇੱਕ ਇੰਡੀਆ ਦੇ ਵਿੱਚ ਇਹ ਬੜਾ ਅਸੀਂ ਲੋਕਾਂ ਨੂੰ ਇਹ ਮੈਸੇਜ ਕਨਵੇ ਕਰਦੇ ਕਿ ਤੁਸੀਂ ਨੋਮੀਨੇਸ਼ਨ ਜ਼ਰੂਰ ਕਰੋ ਲੇਕਿਨ ਹੁਣ ਬੈਂਕਾਂ ਵਾਲੇ ਵੀ ਪੁੱਛਣ ਲੱਗ ਪਏ ਨੋਮੀਨੇਸ਼ਨ ਉਹ ਮਤਲਬ ਕੰਪਲਸਰੀ ਹੋ ਗਈ ਕਿ ਨੋਮੀਨੇਸ਼ਨ ਦੇਣੀ ਬਿਲਕੁਲ ਠੀਕ KYC ਦਾ ਪਾਰਟ ਇਹ ਬਹੁਤ ਵਧੀਆ ਚੀਜ਼ ਹੈਗੀ ਆ ਵੀ ਜੇ ਬੰਦੇ ਨੇ ਇਹ ਦੁਨੀਆਂ 'ਤੇ ਜੋ ਆਇਆ ਉਹਨੇ ਇੱਕ ਦਿਨ ਜਾਣਾ ਹੀ ਆ ਲੇਕਿਨ ਫਿਰ ਵੀ ਜੇ ਕਈ ਬੰਦਿਆਂ ਦੇ ਇੰਨੇ ਨੋਮੀਨੇਸ਼ਨ ਹੋਣ ਦੇ ਬਾਵਜੂਦ ਵੀ ਬੈਂਕਾਂ ਵਾਲੇ ਜਿਹੜੇ ਉਸ NRI ਨੂੰ ਬਹੁਤ ਖਰਾਬ ਕਰਦੇ ਉਹ ਖਰਾਬ ਇਸ ਕਰਕੇ ਕਰਦੇ ਇੱਥੇ ਮੈਂ ਬੈਂਕਾਂ ਦਾ ਜੋ ਸਿਸਟਮ ਦੇਖਿਆ ਉਹ ਚਾਹੁੰਦੇ ਨਹੀਂ ਸਾਡੀ ਬੈਂਕ 'ਚੋਂ ਪੈਸਾ ਨਿਕਲੇ ਉਹ ਹੁਣ ਜੇ ਮੈਨੂੰ ਵੀ ਕੋਈ ਮਿਲਦੇ ਜੀ ਤੁਹਾਡੇ ਸਾਡੀ ਬੈਂਕ 'ਚ ਰੱਖ ਦਿਓ ਜੇ ਹੋਰ ਕਿਤੇ ਵੀ ਹੋਣੇ ਤੁਹਾਡੇ 'ਚ ਇੱਥੇ ਰੱਖ ਦਿਓ ਇਹ ਜਿਹੜੀਆਂ ਚੀਜ਼ਾਂ ਇਹ ਵੀ ਸਾਡੇ NRI ਨੂੰ ਮਤਲਬ ਹਰਾਸਮੈਂਟ ਦਿੰਦੀਆਂ ਲੇਕਿਨ ਜਦੋਂ ਉਹ ਬੈਂਕਾਂ ਦੇ ਵਿੱਚੋਂ ਇਹ ਪੈਸਾ ਉੱਧਰਲੇ ਬੰਦਿਆਂ ਨੂੰ ਉਹ ਕੋਈ ਇਹੋ ਜਿਹਾ ਸਿਸਟਮ ਬਣ ਸਕਦਾ ਵੀ ਉੱਥੇ ਬੈਠੇ ਹੀ ਲੈ ਸਕਣ ਦੋ ਪਾਰਟ ਨੇ ਰੱਖਿਆ ਸੀ ਤੁਹਾਡੇ ਸਵਾਲ ਦੇ ਇੱਕ ਤਾਂ ਇਹ ਹੋ ਗਿਆ ਕਿ ਜਿਹੜੀਆਂ ਬੈਂਕਾਂ ਤੋਂ ਦੇਖੋ ਮੈਂ ਇਹ ਸਮਝਦਾ ਜੀ ਕਿ ਸਭ ਤੋਂ ਜ਼ਿਆਦਾ ਤਕਲੀਫਦਾਇਕ ਜੇ ਕੋਈ ਫਾਈਨੈਂਸ਼ੀਅਲ ਮੈਟਰ ਹੈਗਾ ਤਾਂ ਉਦੋਂ ਹੁੰਦਾ ਜਦੋਂ ਤੁਸੀਂ ਆਪਣਾ ਪੈਸਾ ਨਾ ਲੈ ਸਕੋ ਵਾਪਸ ਹਾਂਜੀ ਬਿਲਕੁਲ ਪੈਸਾ ਤੁਹਾਡਾ ਦੁੱਖ ਆਉਂਦਾ ਉਦੋਂ ਤੁਸੀਂ ਅਗਲੇ ਨੂੰ ਦਿੱਤਾ ਉਹਦੇ ਤੋਂ ਉਹਨੇ ਪੈਸਾ ਕਮਾਇਆ ਜਦੋਂ ਤੁਸੀਂ ਮੰਗਿਆ ਉਹਨੇ ਕਿਹਾ ਜੀ ਤਾਂ ਤੁਹਾਡਾ ਕਾਗਜ਼ ਨੀ ਪੂਰਾ ਮੈਂ ਪੈਸਾ ਨੀ ਦੇਣਾ ਹਾਂਜੀ ਠੀਕ ਹੈ ਤਾਂ ਇਸ ਕਰਕੇ ਇਹ ਬੜੀ ਸੈਂਸਿਟਿਵ ਚੀਜ਼ ਹੈ ਬੜਾ ਸੋਹਣਾ ਸਵਾਲ ਤੁਸੀਂ ਚੱਕਿਆ
कि ये जड़ा पार्ट है जो उन, अपना पैसा लैन च एक पैसे की दिक्कत नहीं आनी चाहिए बिलकुल तो फिर भी प्रॉब्लम आती है। उसका एक कारण जो आप ही दसिया कि बैंकर यह चाहता है कि मेरे को ही पैसा पिया रहे चलो वो मना रहे ओ को पिया रहा पर ओ करके एनआरआई नूं तकलीफ आवे ये एक्सेप्टेबल नहीं है। तो मैं इहदे ते पहला तो एक गल जानना पड़ना कि वैसे तो देखो जी सिस्टम बनिया होया बहुत वधिया नॉमीनेशन का सिस्टम हैगा नॉमीनेशन जरूर कराओ हर हाल च कराओ लेकिन नॉमीनेशन मान लो कि नहीं हुई हर लेवल ते किसे एजीएम दी वखरी पावर है डीजीएम दी वखरी है जीएम दी वखरी है हेड ऑफिस दी वखरी है दी। मैनू एक छोटी जी गल करन च तकलीफ नहीं होएगी मैनू लगदा कि भई किसे वेले ना असी छेती घबरा जांदे आ। हां जी देखो सिस्टम मैं देखिया बाहरले मुल्कां च भी सिस्टम तो बाहर काम कराना बहुत औखा जी तुसी देखी चलो करी चलो ओ नहीं टस तो मस हुंदे। हां जी इसे तरह ही कई बार हो सकदा कि साडा भी सिस्टम आड़े आंदा होवे जी लेकिन ओदी अगला हर सिस्टम दे तोड़न दी इक अगला स्टेप हुंदा है ऐसी थोड़ा जहा देखो बैंकिंग ओम्बड्समैन बनया एक ना बैंकिंग ओम्बड्समैन है हर बैंक का अपना ओम्बड्समैन है तो उस तो उत्ते रिजर्व बैंक है और ओम्बड्समैन नू ए हिदायत है ए ओदी स्ट्रिक्ट इंस्ट्रक्शन है कि एक महीने दे विच विच उन्हें मैटर रिजोल्व करना है तो पर जे असी लिखांगे नहीं और हर बैंक दे वैबसाइट ते ओदे ओम्बड्समैन दा एड्रेस दिता होया तो काइंडली तुसी अपनी ग्रीवेंस जड़ी हैगी है वो ओनू पाओ जी ओनू पान तो बाद जो दा जवाब नहीं आंदा तो मैं आज लखा सिंह जी तुहाडे नाल एक होर प्लेटफॉर्म शेयर करता जी वो प्लेटफॉर्म हैगा सीपी ग्राम जी ये पीएमओ दा वेबसाइट है पीएमओ दा एक साइट है। अच्छा जी तुसी किसे तरह दी भी शिकायत इत्थे पा दियो। हां जी मेरा तजुर्बा है जी कि उस शिकायत दा निवारण हुंदा। अच्छा जी उस शिकायत दा पिछा हुंदा फॉलो अप हुंदा जिहड़े डिपार्टमेंट नाल रिलेटेड उह शिकायत है जी उस डिपार्टमेंट नूं पीएमओ तो उह शिकायत जांदी है और उहनूं कहा जांदा है कि नाले तां शिकायतकर्ता नूं ते नाले सानूं जवाब दे के तूं की कीता जी और टाइम आउट। अच्छा जी देखो जदों किते सिस्टम तो तकलीफ होएगी सानूं ओदा विरोध भी करना पेगा और उन्हों जागर भी करना बिल्कुल पेगा। बिल्कुल बिल्कुल ये नहीं हो सकता कि ऐसी सिर्फ उस तकलीफ नूं देख के कहिए यार इत्थे तकलीफ हो रही है ते ओदा विरोध करो। हाँ जी दो गल्लां दसियां मैं बैंक नाल रिलेटेड बैंकिंग ओम्बड्समैन नूं लिखो जी उत्थों तुहानूं जे सोल्यूशन नहीं मिलदा तां तुसीं काइंडली सीपी ग्राम पाओ। सीपी ग्राम बहुत इफेक्टिव ग्रीवेंस रिड्रेसल मैकेनिज्म है और मैं अब जाति तजर्बा मेरा ये है कि 90% तो ज्यादा चीजां बहुत टाइम से रिजॉल्व हो जाएंगी। अच्छा जी हाँ जी और बैंकिंगली इस बैंकां तो देखो और भी कई मसले हैं जी मेरे मेरे एजेंडे च ये भी हैगा कि स्टेट कोऑर्डिनेशन कमेटी बने एनआरआईज दी और बैंकां दी जी क्योंकि बैंक जड़े हैगे सारे स्टेट दी एक कोऑर्डिनेशन कमेटी दे अंडर काम करदे ने जी जिवें पंजाब पुलिस कुछ साल पहला आपां नूं याद होएगा कि पुलिस नाल रिलेटेड एनआरआई दे बड़े मसले हुंदे सी दिल्ली एयरपोर्ट ते बंदा आंदा सी तां उहनूं परेशान कीता जांदा हां जी हां फिर एक एनआरआई सभा बनी हां जी एनआरआई सभा वालियां ने थोड़ा जिहा मसला चक्किया बिल्कुल ओ मसला चक्कण दे नाल की होया कि पंजाब च एनआरआई पुलिस थाने बन गए बिल्कुल हां जी ओ एक जिहड़ी एयरपोर्ट दा माहौल सीगा टोटल बदल गया अज किसे नूं शिकायत नहीं इंग्लैंड तो आ रहे हो तो उथे किसी ने रोक लिया तो लिया भी मेरे लिए की लिया सो माहौल बदलिया ना बिल्कुल जी बिल्कुल तो आप इसे तरह हर शिकायत ली एक कोऑर्डिनेशन जिवें मेरा मेरा विचार है कि बैंकिंग कोऑर्डिनेशन कमेटी बना दी जाए जी और बैंक वाले भी थोड़ा मसला सुन लग पे क्योंकि उन्होंने पता है कि जे मैं हुण इहदा एनआरआई दा मसला हल ना कीता इहने सीधा मेरे चेयरमैन को चाहिए। बिल्कुल बिल्कुल हाँ जी बिल्कुल गल तुहाडी बिल्कुल दुरुस्त है। ये चीज दो चीजें मैं ये नहीं कहता कि मसले नहीं है हाँ जी पर मेरी नाल ये रिक्वेस्ट है कि आपां मसले नूं देख के मसले दा हल भी लभीए और उस हल नूं करन च जिन्ना साडा योगदान है जी ओह तां पाईए बिल्कुल जी सो ये चीज भी एक हो रही है होएगी हुण
ਇੱਕ ਸਟੇਟ ਬੈਂਕਿੰਗ ਕੋਆਰਡੀਨੇਸ਼ਨ ਕਮੇਟੀ ਲਈ ਪ੍ਰਪੋਜ਼ਲ ਦਿੱਤੀ ਹੈ ਜੀ, ਤੇ ਜੇ ਉਹ ਆ ਗਈ ਤਾਂ ਬੈਂਕ ਰਿਲੇਟਡ ਐਨ ਆਰ ਆਈ ਦੇ ਜਿੰਨੇ ਮੈਟਰ ਹੈ ਉਹਦੇ 'ਚ ਇੱਕ ਐਨ ਆਰ ਆਈ ਸੈੱਲ ਬਣ ਜਾਏਗਾ ਜੀ, ਤਾਂ ਐਨ ਆਰ ਆਈ ਦੇ ਮੈਟਰ ਉਹਨੂੰ ਚੱਲ ਜਾਣਗੇ, ਉਹ ਆਪੇ ਸਟੇਟ ਬੈਂਕ ਤੋਂ ਦੇਖ ਕੇ ਮੈਟਰ। ਪਰ ਤੁਸੀਂ ਕਾਇੰਡਲੀ ਅੰਬੈਡਰਸਮੈਨ ਔਰ ਸੀ ਪੀ ਗ੍ਰਾਮ ਦਾ ਰੂਟ ਜਿਹੜਾ ਹੈਗਾ ਇਹ ਜ਼ਰੂਰ ਵਰਤੋ ਜੀ। ਠੀਕ ਹੈ ਜੀ, ਠੀਕ ਹੈ। ਬੈਂਕ ਰਿਲੇਟਿਡ ਤਾਂ ਇਹ ਜਿਹੜੇ ਮਸਲੇ ਹੈਗੇ ਆ ਇਹ ਹੱਲ ਕੀਤੇ, ਪਰ ਇਹ ਤੁਹਾਡੀ ਗੱਲ ਸੀ, ਇਹ ਬਹੁਤ ਜ਼ਿਆਦਾ ਮਸਲੇ ਨੇ ਮੇਰੇ ਕੋਲ ਰੋਜ਼ ਆਉਂਦੇ ਨੇ। ਕਿਸੇ ਦੀ ਐਫਡੀ ਬਣੀ ਹੋਈ ਹੈ ਔਰ ਇੰਨੀ ਪੁਰਾਣੀ ਬਣੀ ਹੋਈ ਹੈ ਕਿ ਹੁਣ ਲੱਭਦੀ ਨਹੀਂ, ਹਾਂਜੀ ਠੀਕ ਹੈ। ਉਸ ਤੋਂ ਬਾਅਦ ਰਿਨਿਊਅਲ ਨਹੀਂ ਹੋਈ, ਰਿਨਿਊਅਲ ਤੋਂ ਬਾਅਦ ਰਿਨਿਊਅਲ ਨਹੀਂ ਹੋਈ, ਹੁਣ ਨੋਮੀਨੇਸ਼ਨ ਹੈ ਨਹੀਂ, ਫਿਰ ਵਾਰਸਾਨਾ ਹੱਕ ਦੀ ਦਿੱਕਤ ਆ ਗਈ। ਬੈਂਕ ਇਹ ਤਾਂ ਮੰਨਦਾ ਕਿ ਮੇਰੇ ਕੋਲ ਤੇਰੀ ਐਫਡੀ ਪਈ ਹੈ ਜੀ, ਪਰ ਬੈਂਕ ਨੇ ਦੇਣੇ ਨਹੀਂ ਪੈਸੇ, ਹਾਂਜੀ ਤੁਹਾਡੇ ਹੀ ਹੈ ਲੇਕਿਨ ਦਿਆਂਗੇ ਨਹੀਂ, ਆਹ ਚੀਜ਼ ਨਹੀਂ ਆਹ ਚੀਜ਼ ਨਹੀਂ। ਤੋ ਤੁਸੀਂ ਥੋੜਾ ਜਿਹਾ ਪਿੱਛਾ ਕਰੋਗੇ ਨਾ ਉਹ ਹਰ, ਜਿਵੇਂ ਤੁਸੀਂ ਕਹਿੰਦੇ ਹੋ ਤੁਸੀਂ ਜਾ ਕੇ ਸੋਲਵ ਕਰਾਇਆ ਮਸਲਾ, ਤਾਂ ਜਦੋਂ ਤੁਸੀਂ ਡਿਸਕਸ ਕੀਤਾ ਤਾਂ ਬੈਂਕ ਨੇ ਉਹ ਮਸਲਾ ਹੱਲ ਕਰ ਦਿੱਤਾ। ਬਿਲਕੁਲ ਜੀ, ਇਸੇ ਤਰ੍ਹਾਂ ਹੀ 99.9% ਮਸਲੇ ਬੈਂਕਾਂ ਦੇ ਹੱਲ ਹੋ ਸਕਦੇ। ਬੈਂਕਾਂ 'ਚ ਇਸ਼ੂ ਹੈਗੇ ਨੇ, ਦੇਖੋ ਇੱਕ ਇੱਕ ਪ੍ਰੋਬਲਮ ਸਾਡੇ ਐਨ ਆਰ ਆਈ ਨੂੰ ਆਉਂਦੀ ਹੈ, ਅਸੀਂ ਬਹੁਤ ਸਾਰੇ ਲੋਕਾਂ ਦੀ ਰਿਟਰਨਾਂ ਭਰਦੇ ਹਾਂ। ਇੱਥੇ ਜਦੋਂ ਐਫ ਡੀ ਹੈ ਤੁਹਾਡੀ ਜੀ, ਤਾਂ ਐਫ ਡੀ ਦੇ ਉੱਤੇ ਬੈਂਕ ਦਾ ਵਿਆਜ ਵੀ ਮਿਲਦਾ। ਬਿਲਕੁਲ, ਜਿਹੜਾ ਐਨ ਆਰ ਓ ਅਕਾਊਂਟ 'ਚ ਵਿਆਜ ਮਿਲਦਾ ਉਹਦਾ ਟੈਕਸ ਲੱਗਣਾ ਇੰਡੀਆ, ਹਾਂਜੀ ਹਾਂਜੀ, ਤੇ ਜਿਹੜਾ ਐਨ ਆਰ ਈ ਤੇ ਮਿਲਦਾ ਉਹ ਤੇ ਅਮਰੀਕਨ ਐਨ ਆਰ ਆਈ ਨੂੰ ਟੈਕਸ ਲੱਗਦਾ, ਹਾਂਜੀ ਨਹੀਂ ਉਹ ਯੂ ਐਸ ਏ ਦੇ ਟੈਕਸ, ਯੂ ਐਸ ਏ ਚ ਲੱਗਦਾ, ਯੂ ਕੇ ਚ ਨਹੀਂ ਲੱਗਦਾ, ਲੇਕਿਨ ਯੂ ਐਸ ਏ ਚ ਲੱਗਦਾ। ਸੋ ਮਤਲਬ ਕੀ ਹੈ ਕਿ ਤੁਹਾਨੂੰ ਹੁਣ ਤੁਹਾਡੇ ਆਈ ਆਰ ਐਸ ਉੱਥੇ ਵੀ ਚਿੱਠੀਆਂ ਪਾ ਰਹੀ ਹੈ ਕਿ ਤੁਸੀਂ ਇੰਡੀਆ ਦੀ ਇਨਕਮ ਦੱਸੋ, ਹਾਂਜੀ ਹਾਂਜੀ ਬਿਲਕੁਲ। ਉੱਥੇ ਆਈ ਆਰ ਐਸ ਯੂ ਕੇ ਨੇ ਵੀ ਇਹ ਸ਼ੁਰੂ ਕਰਤਾ, ਟੈਕਸ ਤਾਂ ਨਹੀਂ ਲਾਉਂਦੇ ਲੇਕਿਨ ਉਹਨੇ ਕਿਹਾ ਇਨਫੋਰਮੇਸ਼ਨ ਦਿਓ ਇਨਫੋਰਮੇਸ਼ਨ। ਸਾਡੇ ਕੋਲ ਬਹੁਤ ਸਾਰੇ ਲੋਕ ਇਸ ਗੱਲ ਲਈ ਅਪਰੋਚ ਕਰ ਰਹੇ ਨੇ ਕਿ ਸਾਨੂੰ ਤੁਸੀਂ ਰਿਟਰਨ ਭਰ ਕੇ ਦਿਓ ਇੰਡੀਆ 'ਚ, ਤੇ ਅਸੀਂ ਉਹਦੀ ਕਾਪੀ ਦੇਣੀ ਹੈ ਕਿ ਸਾਡਾ ਟੈਕਸ ਮਾਫ ਸੀਗਾ। ਸੋ ਇਹ ਇੱਕ ਕੰਮ ਵੱਧ ਗਿਆ ਬੈਂਕਾਂ ਕੋਲੋਂ ਕਿ ਹਰ ਐਨ ਆਰ ਆਈ ਨੂੰ ਇੰਟਰਸਟ ਸਰਟੀਫਿਕੇਟ ਲੈਣ ਦੀ ਲੋੜ ਹੈ, ਹਰ ਐਨ ਆਰ ਆਈ ਨੂੰ ਇੰਟਰਸਟ ਸਰਟੀਫਿਕੇਟ ਲੈਣਾ ਪੈ ਰਿਹਾ। ਇਹ ਬੜਾ ਵੱਡਾ ਕੰਮ ਹੈ, ਕਿਸੇ ਦੇ 3 ਜਗ੍ਹਾ ਬੈਂਕ ਅਕਾਊਂਟ ਨੇ, ਕਿਸੇ ਦੇ 4 ਜਗ੍ਹਾ ਖਾਤੇ ਨੇ, ਕਿਸੇ ਦੇ 1 ਜਗ੍ਹਾ ਖਾਤੇ ਨੇ। ਅਸੀਂ ਕੋਸ਼ਿਸ਼ ਕਰੀਏ ਇਸ ਗੱਲ ਨੂੰ, ਮੈਂ ਆਪਣੇ ਪਲੇਟਫਾਰਮ ਤੋਂ ਜ਼ਰੂਰ ਚੱਕ ਰਿਹਾ ਕਿ ਇਹਦਾ ਇੱਕ ਸਿਸਟਮ ਸਿੰਕਰੋਨਾਈਜ਼ ਜਾਂ ਸਿਸਟਮ ਕਰ ਦਈਏ ਕਿ ਇੱਕ ਇਕੱਠਾ ਇੰਟਰਸਟ ਸਰਟੀਫਿਕੇਟ ਜਿਹੜਾ ਸਿੱਧਾ ਐਨ ਆਰ ਆਈ ਨੂੰ ਆਪੇ ਪਹੁੰਚੇ, ਬੈਂਕ ਸਿੱਧਾ ਆਪ ਦੇਵੇ, ਡਿਮਾਂਡ ਨਾ ਕਰਨੀ ਪਵੇ, ਇੰਟਰਸਟ ਸਰਟੀਫਿਕੇਟ ਔਨ ਐਫ ਡੀ ਆਰ ਸਿੱਧਾ ਪਹੁੰਚ ਜਾਵੇ ਤਾਂ ਕਿ ਸਾਰਿਆਂ ਦਾ ਕੰਮ ਘੱਟ ਜਾਵੇ। ਬੈਂਕ ਨੇ ਤਾਂ ਸਿਸਟਮ ਚੋਂ ਕੱਢਣਾ, ਬਿਲਕੁਲ ਜੀ, ਔਰ ਕੱਢ ਕੇ ਉਹਨੇ ਪੋਸਟ ਕਰ ਦੇਣਾ ਜਾਂ ਈਮੇਲ ਕਰ ਦੇਣਾ, ਉਹ ਦੋਨੋਂ ਚੀਜ਼ਾਂ ਹੈਗੀਆਂ। ਇੱਥੇ ਹੁਣ ਪਹਿਲਾਂ ਲੱਖਾਂ ਬੰਦੇ ਚਿੱਠੀ ਲਿਖਣਗੇ ਬੈਂਕ ਨੂੰ, ਲੱਖਾਂ ਬੰਦਿਆਂ ਨੂੰ ਜਵਾਬ ਜਾਏਗਾ, ਜਵਾਬ ਜਾਏਗਾ। ਸੋ ਇਹ ਵੀ ਆਪਾਂ ਸਟ੍ਰੀਮਲਾਈਨ ਕਰ ਸਕਦੇ ਹਾਂ। ਬਿਲਕੁਲ ਜੀ, ਇਹ ਜੇ ਹੋ ਜਾਵੇ ਆਟੋਮੈਟਿਕ ਹੀ, ਮਤਲਬ ਇਹ ਹੋਵੇ ਕੰਮ ਤਾਂ ਬਹੁਤ ਵਧੀਆ। ਬਿਲਕੁਲ, ਹਾਂ। ਇੱਕ ਮੈਂ ਇੱਥੇ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਗੁਪਤਾ ਸਾਹਿਬ ਨੇ ਦੱਸਿਆ, ਜਿਹੜੀਆਂ ਐਫ ਡੀਆਂ ਕਈ ਬਹੁਤ ਪੁਰਾਣੀਆਂ ਸਾਡੀ ਕਮਿਊਨਿਟੀ 'ਚ, ਥੋੜ੍ਹਾ ਜਿਹਾ ਗੁਪਤਾ ਜੀ ਇਹ ਵੀ ਗੱਲ ਹੈਗੀ ਹੈ ਵੀ ਜਿਹੜੇ ਬਜ਼ੁਰਗ ਸੀ ਉਹ ਦੱਸਦੇ ਬਿਲਕੁਲ ਜੀ, ਉਹ ਰੱਖ ਛੱਡਣਾ ਉੱਦਾਂ ਹੀ ਜਦੋਂ ਚਲੇ ਗਏ ਤਾਂ ਫਿਰ ਬਾਅਦ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ। ਲੇਕਿਨ ਉਹ ਪਿਛਲੇ ਕਾਰਨ ਇੱਦਾਂ ਦੇ ਵੀ ਕਈ ਹੈਗੇ, ਪਰ ਮੈਂ ਇੱਕ ਨਾਲ ਇੱਕ ਮੇਰੇ ਤਜਰਬੇ ਦੇ ਮੁਤਾਬਕ ਜੇ ਕੋਈ ਬਜ਼ੁਰਗ ਚਲੇ ਜਾਂਦਾ ਜੇ ਉਹਦੀਆਂ ਐਫ ਡੀਆਂ ਤੁਹਾਡੇ ਕੋਲ ਆ, ਤਾਂ ਮੈਂ ਦਰਸ਼ਕਾਂ ਨੂੰ ਇਹ ਬੇਨਤੀ ਕਰੂੰਗਾ ਕਿ ਉਹਦੇ ਉਹਨੂੰ ਡਿਲੇ ਨਾ ਕਰੋ, ਉਹਦੇ 'ਤੇ ਐਕਟ ਕਰੋ ਉਹ ਪੈਸੇ ਜਿਹੜੇ ਆ। ਕਿਉਂਕਿ ਹੁਣੇ ਮੇਰੇ ਨੌਲੇਜ 'ਚ ਇੱਕ ਗੁਪਤਾ ਸਾਹਿਬ ਇੱਦਾਂ ਹੋਇਆ ਵੀ ਉਹ 9 ਸਾਲਾਂ ਬਾਅਦ ਉਹ ਬੰਦਿਆਂ ਨੇ ਆ ਕੇ ਕਲੇਮ ਕੀਤਾ, ਉਹਦੀ ਐਫ ਡੀ ਸੀ 5 ਸਾਲ ਦੀ, ਮਤਲਬ 5 ਸਾਲ ਬਾਅਦ ਉਹ ਆਟੋਮੈਟਿਕ ਰਿਨਿਊ ਹੋ ਗਈ। ਹੁਣ ਉਹ ਜਦੋਂ ਆਟੋਮੈਟਿਕ ਰਿਨਿਊ ਹੋ ਗਈ, ਉਹਨਾਂ ਨੇ ਆ ਕੇ ਜਦੋਂ ਉੱਥੇ ਐਫ ਡੀ ਉਹਦੀ ਵੈਲਿਊ ਦੇਖੀ ਤਾਂ ਉਹ ਬਹੁਤ, ਮਤਲਬ ਹੋਰ ਵਿਆਜ ਪਿਆ ਸੀ 5 ਸਾਲਾਂ ਦਾ। ਲੇਕਿਨ ਜਦੋਂ ਐਂਡ 'ਤੇ ਉਹਨੂੰ ਪੈਸੇ ਮਿਲੇ ਅਤੇ ਉਹਦਾ 4-5 ਲੱਖ ਰੁਪਈਆ ਘੱਟ ਮਿਲਿਆ, ਉਹਨੇ ਮੇਰੇ ਨਾਲ ਅਪਰੋਚ ਕੀਤਾ। ਮੈਂ ਫਿਰ ਉਹ ਬੈਂਕ ਵਾਲਿਆਂ ਨਾਲ ਇੱਥੇ ਆਇਆ, ਮੈਂ ਆ ਕੇ ਉਹਨਾਂ ਨੂੰ ਪੁੱਛਿਆ। ਲੇਕਿਨ ਉਹ ਗੱਲ ਮੈਂ ਅੱਗੇ ਵੀ ਦੱਸੀ, ਮੈਂ ਲੇਕਿਨ ਫਿਰ ਇਹ ਸਾਂਝੀ ਕਰਦਾ ਦਰਸ਼ਕਾਂ ਨਾਲ, ਉਹ ਜੇ ਮਤਲਬ ਬੰਦੇ ਦੀ ਡੈਥ ਹੋਣ ਤੋਂ ਬਾਅਦ ਫਿਰ ਰਿਨਿਊ ਹੋਈ ਆ ਅਤੇ ਉਹਦਾ ਫਿਰ ਉਹ ਇੰਟਰਸਟ ਨਹੀਂ ਮਿਲਦਾ, ਨਹੀਂ ਮਿਲਦਾ। ਉਹ ਜੇ ਮਤਲਬ ਫਰਜ਼ ਕਰ ਲਓ 5 ਸਾਲਾਂ ਦੇ ਸੀ, ਉਹਨਾਂ ਨੇ ਬੜੀ ਵਧੀਆ ਮੈਨੂੰ ਐਕਸਪਲੇਨ ਕੀਤਾ। ਉਹ ਕਹਿੰਦਾ ਵੀ ਜਿੱਦਾਂ ਅੱਜ ਰਿਨਿਊ ਹੋ ਗਈ 5 ਸਾਲ ਲਈ, ਤੇ ਕੱਲ ਨੂੰ ਉਹਦੀ ਡੈਥ ਹੋ ਜਾਂਦੀ ਤੇ ਫਿਰ 5 ਸਾਲ ਤੱਕ ਚੱਲਦੀ, ਫਿਰ 5 ਸਾਲ ਤੱਕ ਵਿਆਜ ਮਿਲਣਾ ਸੀ। ਲੇਕਿਨ ਜੇ ਉਹਦੀ 5 ਸਾਲ ਮਤਲਬ ਇੱਕ ਦਿਨ ਬਾਅਦ ਡੈਥ ਹੋ ਗਈ, ਚੱਲ ਗਈ ਆ, ਤੇ ਉਹ ਡੈਥ ਜਦੋਂ ਹੋ ਗਈ ਉਹ ਤੋਂ ਬਾਅਦ ਰਿਨਿਊ ਹੋਈ, ਉਹਦੇ ਪੈਸੇ ਉਹ ਉਹਨਾਂ ਨੇ ਪੈਸੇ ਕੱਟੇ। ਬਿਲਕੁਲ ਜੀ, ਬੜਾ ਐਕਸਪਲੇਨ ਕੀਤਾ, ਵਧੀਆ। ਸੋ ਮੈਂ ਇਹ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਜੇ ਇੱਦਾਂ ਨਾ ਵੀ ਇੱਥੇ ਬੈਠੇ ਰਹੋ, ਤਾਂ ਵੀ ਜੇ ਬਜ਼ੁਰਗਾਂ ਦੇ ਪੈਸੇ ਹੈਗੇ ਆ, ਉਹਨਾਂ ਦੀ ਲਹੂ ਪਸੀਨੇ ਦੀ ਕਮਾਈ ਇੱਥੇ ਭੇਜੀ ਹੋਈ ਆ, ਉਹਨੂੰ ਜ਼ਰੂਰ ਆਪਾਂ
ਸੋਲਵ ਕਰੀਏ, ਤੇ ਜੇ ਕੋਈ ਪ੍ਰੋਬਲਮ ਆਉਂਦੀ ਤਾਂ ਸਾਡੇ ਕੋਲ ਇੱਥੇ ਇਹ ਬੈਠੇ ਆ ਗੁਪਤਾ ਜੀ, ਅਸੀਂ ਇਹਨਾਂ ਦੀ ਹੈਲਪ ਲੈ ਸਕਦੇ ਹਾਂ ਕਿਸੇ ਵੇਲੇ ਵੀ। ਕੋਈ ਵੀ ਤੁਹਾਡਾ ਪਰਸਨਲ ਇਸ਼ੂ ਹੋਵੇ ਜਾਂ ਕੋਈ ਐਸਾ ਇਸ਼ੂ ਹੋਵੇ ਜਿਹੜਾ ਪੋਲਿਸੀ ਰਿਲੇਟਿਡ ਹੈ, ਮੈਂ ਹਮੇਸ਼ਾ ਉਹਦੇ 'ਚ ਆਪਣਾ ਯੋਗਦਾਨ ਦੇਣ ਨੂੰ ਤਿਆਰ ਹਾਂ। ਮੈਂ ਰਤਨ ਸਿੰਘ ਜੀ, ਇੱਥੋਂ ਆਪਾਂ ਇੱਕ ਗੱਲ ਨਵੀਂ ਸ਼ੁਰੂ ਕਰਦੇ ਹਾਂ ਜੀ, ਕਿ ਜਿਵੇਂ ਮੈਂ ਕਹਿ ਰਿਹਾ, ਮੈਂ ਹਮੇਸ਼ਾ ਮੰਨਦਾ ਕਿ ਜਦੋਂ ਤੁਸੀਂ ਕੰਮ ਕਰਾਉਣਾ ਨਾ ਜੀ, ਤਾਂ ਮਗਰ ਤੁਹਾਨੂੰ ਪੈਣਾ ਪੈਣਾ। ਬਿਲਕੁਲ ਜੀ, ਸਿਸਟਮ ਕੰਮ ਕਰਨਾ ਚਾਹੁੰਦਾ ਵਾ ਲੇਕਿਨ ਸਿਸਟਮ ਇੰਨਾ ਬਿਜ਼ੀ ਹੈ ਕਿ ਉਹ ਜੇ ਤੁਸੀਂ ਚੁੱਪ ਕਰ ਗਏ ਤਾਂ ਖੁਸ਼ ਹੋਇਆ ਕਿ ਮੇਰੇ ਮਗਰ ਕੋਈ ਨਹੀਂ ਲੱਗਿਆ ਜੀ। ਤਾਂ ਤੁਹਾਡੇ ਜਿਵੇਂ ਆਪਣੇ ਯੂਕੇ 'ਚ ਜਾਂ ਕਿਤੇ ਹੋਰ ਕੋਈ ਐਸੇ ਗਰੁੱਪ ਬਣੇ ਹੋਏ ਐਨ ਆਰ ਆਈਜ਼ ਦੇ ਜਾਂ ਕੋਈ ਸੰਸਥਾਵਾਂ ਬਣੀਆਂ ਹੋਈਆਂ, ਤਾਂ ਆਪਾਂ ਇਹਨਾਂ ਕੋਲੋਂ ਰਿਪ੍ਰੈਜੈਂਟੇਸ਼ਨਾਂ ਵੀ ਲੈ ਕੇ ਇੱਕ ਪ੍ਰੈਸ਼ਰ ਕ੍ਰੀਏਟ ਕਰ ਸਕਦੇ ਹਾਂ ਇਸ ਸਿਸਟਮ ਦੇ ਉੱਤੇ ਕਿ ਸਾਡੀਆਂ ਆਹ ਦਿੱਕਤਾਂ ਨੇ ਤੇ ਉਹ ਮੇਰੇ ਨਾਲ ਉਹ ਰਾਬਤਾ ਕਰਕੇ ਤਾਂ ਬੜਾ ਅਸੀਂ ਇੱਕ ਵੱਡਾ ਪ੍ਰੈਸ਼ਰ ਕ੍ਰੀਏਟ ਕਰ ਸਕਦੇ ਹਾਂ। ਬਿਲਕੁਲ ਜੀ, ਮੇਰੇ 'ਚ ਹੋਰ ਜਿਹੜੀ ਮੇਰੀ ਤਾਕਤ ਹੈਗੀ ਆ ਹੋਰ ਵੱਧਦੀ, ਤਾਂ ਇਹ ਵੀ ਮੈਂ ਚਾਹੁੰਦਾ ਕਿ ਤੁਸੀਂ ਆਪਣੇ ਮਾਧਿਅਮ ਤੋਂ ਕਿਤੇ ਨਾ ਕਿਤੇ ਇਹ ਸੰਦੇਸ਼ ਦਿਓ ਜ਼ਰੂਰ ਕਿ ਜਿਹਨਾਂ ਲੋਕਾਂ ਨੂੰ ਵੀ ਇਹ ਦਿੱਕਤ ਹੈਗੀ ਹੈ, ਜੇ ਉਹ ਗਰੁੱਪ ਨੇ ਜਾਂ ਕੋਈ ਸੰਸਥਾਵਾਂ ਨੇ ਐਨ ਆਰ ਆਈਜ਼ ਦੇ ਬਣੇ ਕੋਈ ਕਮੇਟੀਆਂ ਬਣੀਆਂ ਹੋਈਆਂ, ਤਾਂ ਉਹਨਾਂ ਵੱਲੋਂ ਵੀ ਸਾਨੂੰ ਰਿਪ੍ਰੈਜੈਂਟੇਸ਼ਨਾਂ ਕਰਾਓ ਸਾਡੀਆਂ ਆਹ ਦਿੱਕਤਾਂ। ਇਹ ਮੈਨੂੰ ਲੱਗਦਾ ਜੀ ਕਿ ਜਿਵੇਂ ਇੱਕਦਮ ਮਾਹੌਲ ਬਦਲਿਆ ਸਾਡਾ ਪੋਲੀਟੀਕਲ ਜੀ, ਤੇ ਇੱਥੇ ਹੁਣ ਕੋਈ ਬੰਦਾ ਇਹ ਅਫੋਰਡ ਨਹੀਂ ਕਰ ਸਕਦਾ ਕਿ ਜੇ ਉਹਦੇ ਕੋਲੋਂ ਕੋਈ ਡਿਮਾਂਡ ਕਰੇ ਤੇ ਉਹ ਕੰਮ ਨਾ ਕਰੇ, ਕਿਉਂਕਿ ਉਹਨੂੰ ਕੋਰਟ ਹੋ ਜਾਣਾ ਕਿ ਬਈ ਤੂੰ ਤਾਂ ਕਹਿੰਦਾ ਅਸੀਂ ਕੰਮ ਕਰਨ ਲਈ ਆਏ ਹਾਂ ਤੇ ਆਹ ਕੰਮ ਤਾਂ ਤੇਰੇ ਕੋਲ ਹੋਇਆ ਨਹੀਂ। ਸੋ ਲੈਟ ਅਸ ਟੇਕ ਐਡਵਾਂਟੇਜ ਆਫ ਦੀ ਸਿਚੁਏਸ਼ਨ, ਆਪਾਂ ਇਹਦਾ ਫਾਇਦਾ ਉਠਾਈਏ। ਬਿਲਕੁਲ, ਜਿੰਨੇ ਵੀ ਤੁਸੀਂ ਗਰੁੱਪ ਮੋਟੀਵੇਟ ਕਰ ਸਕਦੇ ਹੋ ਇਹਨਾਂ ਚੀਜ਼ਾਂ ਲਈ ਕਰੋ। ਮਤਲਬ ਮੈਂ ਇਹਦੇ 'ਚ ਜਿਵੇਂ ਆਪਾਂ ਸਾਰੀ ਸੀਰੀਜ਼ ਆਫ ਥਿੰਗਸ ਗੱਲ ਕਰ ਰਹੇ ਹਾਂ ਕਿ ਕਿੰਨੀਆਂ ਚੀਜ਼ਾਂ ਨੇ, ਦੇਖੋ ਜਿੰਨੀਆਂ ਮੈਂ ਗੱਲਾਂ ਕੀਤੀਆਂ ਨੇ ਇਹਦੇ 'ਚ ਸਰਕਾਰ ਦਾ ਕੋਈ ਪੈਸਾ ਨਹੀਂ ਲੱਗਦਾ। ਹਾਂਜੀ ਬਿਲਕੁਲ ਜੀ, ਬਿਲਕੁਲ, ਸਹੂਲਤ ਬੇਸ਼ੁਮਾਰ ਹੈ। ਹਾਂਜੀ ਹਾਂਜੀ, ਇੱਕ ਐਗਰੀਕਲਚਰ ਰਿਲੇਟਿਡ ਜਾਂ ਜ਼ਮੀਨ ਰਿਲੇਟਿਡ ਮੈਂ ਤੁਹਾਡਾ ਧਿਆਨ ਇੱਕ ਗੱਲ ਤੇ ਹੋਰ ਦਵਾ ਦਿੰਦਾ ਦਰਸ਼ਕਾਂ ਦਾ, ਹਾਂਜੀ, ਕਿ ਚੇਂਜ ਆਈ ਹੈ ਸਿਸਟਮ 'ਚ ਜਿਹੜਾ ਫਸਲ ਵੇਚਣ ਦਾ ਸਿਸਟਮ ਹੈ, ਜੇ ਫਾਰਮ ਦਾ ਸਿਸਟਮ ਹੈ, ਹਾਂਜੀ, ਉਹਦੇ 'ਚ ਬਦਲਾਅ ਆਇਆ ਜੀ। ਹੁਣ ਕਾਨੂੰਨ ਇਹ ਕਹਿੰਦਾ ਵਾ ਕਿ ਜਿਹੜਾ ਮਾਲਕ ਹੈ ਹਾਂਜੀ ਪੈਸਾ ਉਹਦੇ ਖਾਤੇ 'ਚ ਜਾਣਾ, ਹਾਂਜੀ, ਜਾਂ ਮਾਲਕ ਇਹ ਸਰਟੀਫਾਈ ਕਰੇਗਾ ਕਿ ਇਸ ਬੰਦੇ ਨੂੰ ਮੈਂ ਕਿਰਾਏ ਤੇ ਦਿੱਤੀ ਹੋਈ ਹੈ ਜੀ, ਤਾਂ ਇਹਨੂੰ ਦੇ ਦਿਓ ਕਿਰਾਇਆ। ਠੀਕ ਹੈ, ਆਨਲਾਈਨ ਸਿਸਟਮ ਹੈ, ਆਨਲਾਈਨ ਰਜਿਸਟ੍ਰੇਸ਼ਨ ਕਰਾਣੀ ਪੈਂਦੀ ਹੈ। ਔਰ ਹੁਣੇ ਚੀਫ ਮਿਨਿਸਟਰ ਨੇ ਵੀ ਇੱਕ ਬਿਆਨ ਦਿੱਤਾ ਹੋਇਆ ਕਿ ਅਸੀਂ ਗਿਰਦਾਵਰੀਆਂ ਐਨ ਆਰ ਆਈ ਦੀਆਂ ਐਜ਼ ਏ ਐਨ ਆਰ ਆਈ ਪ੍ਰੋਪਰਟੀ ਕਰਾ ਦਿਆਂਗੇ। ਇਹਦੇ 'ਚ ਥੋੜਾ ਜਿਹਾ ਰੱਖਾ ਸਿੰਘ ਜੀ, ਹਾਲੇ ਕਲੈਰਿਟੀ ਘੱਟ ਹੈ, ਮੈਂ ਹੋਰ ਜਦੋਂ ਕਲੈਰਿਟੀ ਆ ਜਾਏਗੀ ਆਪਾਂ ਇੱਕ ਪ੍ਰੋਗਰਾਮ ਤੇ ਗੱਲ ਕਰ ਲਾਂਗੇ। ਠੀਕ ਹੈ, ਲੇਕਿਨ ਪ੍ਰਾਇਮਾ ਵਿਸ਼ਾਈ ਇਹਦੇ 'ਚ ਡਾਊਟ ਕ੍ਰੀਏਟ ਹੁੰਦਾ ਕਿ ਦੇਖੋ ਸਾਡੇ ਜਿਹੜੇ ਐਨ ਆਰ ਆਈ ਨੇ ਇਹ ਸਭ ਨੂੰ ਪਤਾ ਕਿ ਐਗਰੀਕਲਚਰ ਲੈਂਡ ਨਹੀਂ ਫ੍ਰੀ ਹੁੰਦੀ ਜੀ, ਜੱਦੀ ਲੈਂਡ ਤਾਂ ਚੱਲਦੀ ਹੈ ਲੇਕਿਨ ਖਰੀਦ ਨਹੀਂ ਸਕਦੇ, ਜੇ ਕਿਤੇ ਗਰਦਾਵਰੀਆਂ ਸ਼ੁਰੂ ਹੋ ਗਈਆਂ ਹਾਂਜੀ, ਔਰ ਇਹ ਇੱਕ ਡਾਟਾਬੇਸ ਬਣ ਗਿਆ ਸਾਰੇ ਪਾਸਿਓਂ, ਅੱਜ ਦੀ ਡੇਟ 'ਚ ਕੋਈ ਡਾਟਾਬੇਸ ਨਹੀਂ ਹੈਗਾ ਜੀ ਕਿ ਕਿਹੜੀ ਜ਼ਮੀਨ ਐਨ ਆਰ, ਕਿਉਂਕਿ ਬਹੁਤ ਸਾਰੇ ਐਨ ਆਰ ਆਈ ਨੇ ਉਹਨੂੰ ਇੰਡੀਅਨ ਦੇ ਤੌਰ ਤੇ ਖਰੀਦਿਆ ਹੋਇਆ, ਇੰਡੀਅਨ ਆਈਡੈਂਟੀ ਤੇ ਖਰੀਦਿਆ ਹੋਇਆ, ਠੀਕ ਹੈ ਜੀ, ਕਿਸੇ ਨੇ ਬਾਹਰਲਾ ਐਡਰੈਸ ਦੇ ਕੇ ਨਹੀਂ ਖਰੀਦਿਆ ਹੋਇਆ, ਲੇਕਿਨ ਜੇ ਗਰਦਾਵਰੀ ਅਸੀਂ ਐਨ ਆਰ ਆਈ ਦੇ ਤੌਰ ਤੇ ਕਰਾਉਣੀ ਸ਼ੁਰੂ ਕਰਤੀ ਤਾਂ ਇਹ ਕਾਇੰਡਲੀ ਧਿਆਨ ਰੱਖਿਓ ਕਿ ਫਹਿਮਾਂ ਦੇ ਵਿੱਚ ਦਿੱਕਤ ਆ ਸਕਦੀ, ਮੁਸ਼ਕਲ ਆ ਸਕਦੀ, ਆਪਣਾ ਉਹਦੇ 'ਚ ਸਾਰਾ ਸਮਝ ਕੇ ਫੇਰ ਹੀ ਇਸ ਪਾਸੇ ਜਾਣਾ ਜੀ। ਇਹ ਤੁਸੀਂ ਥੋੜਾ ਜਿਹਾ ਕਿਸੇ ਵੇਲੇ ਹੋਰ 2 ਮਹੀਨੇ ਤੱਕ ਜੀ ਕਿਤੇ ਆਪਾਂ ਇੱਕ ਇਸੇ ਗੱਲ ਤੇ ਪ੍ਰੋਗਰਾਮ ਕਰ ਲਾਂਗੇ। ਬਿਲਕੁਲ ਜੀ, ਬਿਲਕੁਲ ਜੀ, ਇਸ ਗੱਲ ਦੇ ਵਿੱਚ ਤਾਂ ਕਿ ਕੋਈ ਕਾਨੂੰਨ ਦੀ ਉਲੰਘਣਾ ਵੀ ਨਾ ਹੋਵੇ, ਹਾਂਜੀ, ਤੇ ਸਾਨੂੰ ਨੁਕਸਾਨ ਵੀ ਨਾ ਹੋਵੇ ਜੀ, ਉਹ ਸਿਸਟਮ 'ਚ ਰਹੀਏ। ਪਰ ਜੇ ਚੀਜ਼ ਗੁਪਤਾ ਸਾਹਿਬ ਲਾਗੂ ਹੋ ਗਈ ਇਹਨਾਂ ਨੇ ਕਰ, ਜਿਸ ਤਰ੍ਹਾਂ ਹੁਣ ਇਹੀ ਆ ਰਿਹਾ, ਮੈਂ ਇਸ ਚੀਜ਼ ਲਈ ਵੀ ਚਿੰਤਤ ਹਾਂ ਬਈ ਬਹੁਤ ਸਾਰੇ ਬੰਦੇ ਜਿਹੜੇ ਚਲੇ ਗਏ, ਉਹਨਾਂ ਦੀ ਜੱਦੀ ਜਾਇਦਾਦ ਉਹਨਾਂ ਦੇ ਬੱਚਿਆਂ ਨਾਲ ਟ੍ਰਾਂਸਫਰ ਹੋ ਗਈ ਤੇ ਬੱਚੇ ਕਦੀ ਆਏ ਹੀ ਨਹੀਂ ਇੱਥੇ, ਉਹਨਾਂ ਦੇ ਅਕਾਊਂਟ ਹੀ ਹੈ ਨੇ, ਤੇ ਇਹ ਹੁਣ ਗੌਰਮੈਂਟ ਕਹਿੰਦੀ ਆ ਵੀ ਅਸੀਂ ਜਿਹੜਾ ਮਾਲਕ ਆ ਉਹਦੇ ਨਾਂ 'ਤੇ ਦੱਸੋ ਜ਼ਮੀਨ ਕਿਹਦੀ ਆ, ਜੋ ਫਰਦਾਂ ਦੇ ਕੇ ਜਾਂ ਉਹਨਾਂ ਦੇ ਹੁਣ ਗੌਰਮੈਂਟ ਨੇ ਵੀ ਉਹਨਾਂ ਦੇ ਖਾਤਿਆਂ 'ਚ ਜਾਣਾ, ਠੇਕਿਆਂ 'ਤੇ ਜ਼ਮੀਨ ਲਈ ਹੋਈ ਆ, ਉਹਦੇ ਲਈ ਕੀ ਮਤਲਬ ਆਪਾਂ ਮੈਸੇਜ ਦੇ ਸਕਦੇ ਹਾਂ? ਨਹੀਂ ਨਹੀਂ, ਦੇਖੋ ਇਹ ਤਾਂ ਸਿੰਪਲ ਕੇਸ ਜਿਹੜਾ ਤੁਸੀਂ ਕਿਹਾ, ਜੇ ਜੇ ਜਾਇਦਾਦ ਵਿਰਾਸਤ 'ਚ ਆਈ ਹੈ ਜੀ ਤਾਂ ਫਹਿਮਾ ਨਹੀਂ ਲੱਗਦਾ, ਠੀਕ ਹੈ, ਉਹ ਤਾਂ ਵਿਰਾਸਤ ਦੀ ਜ਼ਮੀਨ ਹੈ, ਉਹ ਤੇ ਫਹਿਮਾ ਨਹੀਂ ਲੱਗਦਾ। ਨੰਬਰ 1, ਨੰਬਰ 2, ਮੈਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਜਿਹੜਾ ਮਾਲਕ ਹੈ ਉਹ ਆਪਣਾ ਠੇਕਾ ਵੀ ਰਜਿਸਟਰ ਕਰਾ ਸਕਦਾ ਹੈ। ਅੱਛਾ, ਕਿ ਮੇਰਾ ਕਾਸ਼ਤਕਾਰ ਹੀ ਹੈ, ਠੀਕ ਹੈ, ਉਹਦੇ ਖਾਤੇ 'ਚ ਜਾਣਗੇ, ਉਹਦੇ ਖਾਤੇ ਜਾਣਗੇ, ਉਹ ਕਰਾ ਸਕਦਾ, ਉਹਦੀ ਕੰਸੈਂਟ ਚਾਹੀਦੀ ਹੈ, ਕੰਸੈਂਟ ਚਾਹੀਦੀ, ਕੰਸੈਂਟ ਆ ਗਈ, ਉਹ ਆਨਲਾਈਨ ਸਿਸਟਮ ਹੈ, ਫਾਰਮ ਭਰਤਾ ਉਹਨੇ, ਠੀਕ ਹੈ, ਕਿ ਮੈਂ ਮਾਲਕ ਹਾਂ, ਪ੍ਰਬੰਧ ਆਏ ਹੈ, ਠੀਕ ਹੈ, ਪੈਸੇ ਨੂੰ ਦੇ ਦਿਓ ਜੇ ਫਾਰਮ ਇਹਦਾ ਬਣ ਜਾਏ, ਹਾਂ ਹਾਂ,
ਪਰ ਉਸ ਕੇਸ ਚ ਉਹਨੂੰ ਇਹ ਵੀ ਦੱਸਣਾ ਪੈਣਾ ਮੈਂ ਠੇਕਾ ਕਿੰਨਾ ਲੈਣਾ। ਅੱਛਾ, ਜਿਹੜਾ ਜਿਹੜਾ ਠੇਕਾ ਉਹਨੇ ਦੱਸਣਾ ਕਿੰਨਾ ਲੈਣਾ, ਜਿੱਥੇ ਜਿੱਥੇ ਗਲੋਬਲ ਇਨਕਮ ਹੈ ਉੱਥੇ ਡੈਕਲੇਰੇਸ਼ਨ ਕਰਨੀ ਪੈਣੀ ਹੈ। ਦੂਜਾ ਜਿਹੜਾ ਹੈਗਾ ਰਜਿਸਟ੍ਰੇਸ਼ਨ ਕਰਕੇ ਜਿਹੜਾ ਠੇਕਾ ਉਹ ਡਿਕਲੇਅਰ ਹੋਣਾ ਹੈ। ਇੰਡੀਆ ਚ ਤਾਂ ਉੱਥੇ ਟੈਕਸ ਨਹੀਂ ਲੱਗਦਾ, ਡੇਟਾ ਲੈਣਾ ਪਏਗਾ, ਦੱਸਣਾ ਪਏਗਾ ਇੱਥੇ ਇੰਨੀ ਇਨਕਮ ਸੀ, ਉੱਥੇ ਐਡ ਕਰਨਾ ਪਏਗਾ ਫਿਰ ਐਗਜ਼ੰਪਟਿਡ ਇਨਕਮ ਨਾਲ। ਸੋ ਇਹ ਦੋ ਕੰਮ ਜਿਹੜਾ ਫਿਊਚਰ ਦੇ ਵਿੱਚ ਧਿਆਨ ਰੱਖਣੇ ਹੈ ਕਿ ਆਪਣੀ ਰਜਿਸਟ੍ਰੇਸ਼ਨ ਤੁਸੀਂ ਕਿਵੇਂ ਕਰਾਉਣੀ ਹੈ, ਨਾਲੇ ਪ੍ਰੋਪਰਟੀ ਦੀ ਜਮ੍ਹਾਂਬੰਦੀ। ਤੇ ਦੂਜਾ ਹੈਗਾ ਕਿ ਜਿਹੜਾ ਤੁਸੀਂ ਆਪਣਾ ਜੇ ਫਾਰਮ ਦੀ ਰਜਿਸਟ੍ਰੇਸ਼ਨ ਕਰਾਉਣੀ ਹੈ, ਉਹ ਵੀ ਧਿਆਨ। ਅੱਛਾ, ਜੇ ਉੱਦਾਂ ਫਰਜ਼ ਕਰ ਲਓ ਜੀ ਹੁਣ ਕਮਰਸ਼ੀਅਲ ਪ੍ਰੋਪਰਟੀ ਖਰੀਦੀ ਹੋਈ ਹੈ, ਲੈਂਡ ਨਹੀਂ ਹੈ, ਤੇ ਉਹਦੇ ਤੇ ਕੀ ਪ੍ਰੋਸੀਜਰ ਹੈਗਾ ਇਸ ਇਨਕਮ ਦੇ ਸੋਰਸ ਦਾ? ਨਹੀਂ, ਕਮਰਸ਼ੀਅਲ ਪ੍ਰੋਪਰਟੀ ਦੇ ਦੇਖੋ ਜੀ, ਜਿਹੜਾ ਪੈਸਾ ਤੁਸੀਂ ਬਾਹਰੋਂ ਲਿਆ ਕੇ ਖਰੀਦ ਲਈ ਹੈ ਜੀ, ਜਾਂ ਇੱਥੇ ਕੋਈ ਵੇਚ ਕੇ ਨਵੀਂ ਖਰੀਦ ਲਈ ਹੈ, ਕੋਈ ਉਹ ਤਾਂ ਨੋਰਮਲ ਟੈਕਸੇਸ਼ਨ ਹੈ ਜੋ ਵੀ ਹੈਗੀ ਹੈ। ਬਾਹਰੋਂ ਲਿਆ ਕੇ ਤੁਹਾਨੂੰ ਕੋਈ ਟੈਕਸ ਨਹੀਂ ਲੱਗਣਾ, ਇੱਥੇ ਲਿਆ ਕੇ ਵੇਚ ਕੇ ਲਈ ਹੈ ਤਾਂ ਜੋ ਵੇਚਣ ਦੇ ਉੱਤੇ ਗੇਨ ਆਇਆ ਕੈਪੀਟਲ ਗੇਨ ਨੂੰ ਤੁਸੀਂ ਟੈਕਸ ਦੇ ਦੇਣਾ, ਲੇਕਿਨ ਉਸ ਤੋਂ ਬਾਅਦ ਜੇ ਤੁਸੀਂ ਕਿਰਾਏ ਤੇ ਦਿੱਤੀ ਹੋਈ ਹੈ ਤਾਂ ਤੁਹਾਡੀ ਰੈਂਟਲ ਇਨਕਮ ਤੇ ਟੈਕਸ ਲੱਗ ਜਾਣਾ, ਔਰ ਇਸ ਰੈਂਟਲ ਇਨਕਮ ਨੂੰ ਤੁਸੀਂ ਫਿਰ ਆਪਣੀ ਗਲੋਬਲ ਇਨਕਮ ਚ ਐਡ ਕਰਕੇ ਦਿਖਾਉਣਾ ਉੱਥੇ, ਜੋ ਟੈਕਸ ਤੁਸੀਂ ਇੱਥੇ ਭਰਿਆ ਇਹਦਾ ਬੈਨੀਫਿਟ ਉੱਥੇ ਮਿਲ ਜਾਣਾ, ਬਾਕੀ ਦਾ ਜੇ ਕੋਈ ਬਚਿਆ ਹੋਏਗਾ ਅਡੀਸ਼ਨਲ ਉਹਨੇ ਲੈ ਲੈਣਾ ਤੁਹਾਡੇ ਕੋਲ। ਹਾਂ, ਤੇ ਇਹਦੇ ਚ ਰਿਫੰਡ ਵੀ ਹੋ ਜਾਂਦਾ? ਹਾਂਜੀ, ਪੂਰਾ ਰਿਫੰਡ ਹੁੰਦਾ ਜੀ, ਰਿਫੰਡ ਵੀ ਹੋ ਜਾਂਦਾ ਤੇ ਜੇ ਹੈਗਾ ਹੋਰ ਗਲੋਬਲ ਹਿਸਾਬ ਨਾਲ। ਹਾਂਜੀ, ਅਸੀਂ ਤਾਂ ਜੀ ਸੈਂਕੜੇ ਰਿਟਰਨਾਂ ਭਰਦੇ ਹਾਂ ਜਿਹੜੀਆਂ ਰਿਫੰਡ ਨਹੀਂ ਹੁੰਦੀ ਜੀ, ਔਰ ਅੱਜ ਕੱਲ ਦੇਖੋ ਜੀ ਸਿਸਟਮ ਇੰਨਾ ਸਟੇਬਲ ਹੈ ਕਿ ਰਿਫੰਡ ਬਹੁਤ ਜਲਦੀ ਆ। ਅੱਛਾ ਜੀ, ਹਾਂ ਜੀ, ਜਦੋਂ ਤੁਸੀਂ ਰਿਟਰਨ ਭਰੀ ਕਿ ਤੁਹਾਡੀ ਇਨਕਮ 2.5 ਲੱਖ ਹੈ, ਹਾਂ ਉਹ ਨਹੀਂ ਲੱਗਣਾ, ਨਹੀਂ ਵਾਪਸ ਆ ਜਾਣਾ ਸਰ। ਠੀਕ ਠੀਕ, ਜਾਂ ਤੁਹਾਡਾ ਟੈਕਸ ਰੇਟ 10% ਲੱਗ ਗਿਆ TDS ਤੇ ਜੀ, ਇਨਕਮ ਤੁਹਾਡੀ 5 ਲੱਖ ਹੈ, 5 ਲੱਖ ਤੱਕ ਵੀ ਮਾਫ ਹੈ ਜੀ, 5 ਲੱਖ ਤੱਕ ਟੈਕਸ ਨਹੀਂ ਲੱਗਦਾ, ਸਾਰਾ ਟੈਕਸ ਵਾਪਸ ਆ ਜਾਊਗਾ। ਠੀਕ, ਇਸੇ ਤਰ੍ਹਾਂ ਹੀ ਸਲੈਬ ਰੇਟ ਦੇ ਹਿਸਾਬ ਨਾਲ ਟੈਕਸ ਜ਼ਿਆਦਾ ਪਿਆ ਜਾ ਸਕਦਾ, ਹਾਂ ਤੇ ਲੱਗਣਾ ਤੁਹਾਨੂੰ ਘੱਟ ਹੋ ਸਕਦਾ, ਉਹ ਰਿਫੰਡ ਆ ਜਾਂਦਾ, ਰਿਫੰਡ ਆ ਜਾਂਦਾ ਜੀ। ਸੋ ਇਹ ਵੀ ਵੈਸੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਬਹੁਤ ਸਾਰੇ ਸਾਡੇ ਬੰਦੇ ਇਸ ਰੇਂਜ 'ਚ ਆਉਂਦੇ ਆ, ਤਾਂ ਜ਼ਰੂਰ ਤੁਸੀਂ ਗੁਪਤਾ ਸਾਹਿਬ ਜੀ ਦਾ ਮਤਲਬ ਕੰਟੈਕਟ ਕਰੋ, ਤਾਂ ਕਿ ਮਤਲਬ ਆਪਾਂ ਇਹਨਾਂ ਚੀਜ਼ਾਂ ਦਾ ਫਾਇਦਾ ਲੈ ਸਕੀਏ। ਸੋ ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ, ਆਪਣੇ ਕੋਲ 2 ਮਿੰਟ ਰਹਿ ਗਏ ਜੀ, ਅਤੇ ਤੁਸੀਂ 1 ਮਿੰਟ 'ਚ ਜਿਹੜੀ ਕੋਈ ਗੱਲ ਹੋਰ ਸਾਂਝੀ ਕਰਨੀ ਚਾਹੁੰਦੇ ਉਹ ਕਰ ਲਓ। ਹਾਂਜੀ, ਮੈਂ ਸਿਰਫ ਇਹ ਹੀ ਕਹਿਣਾ ਚਾਹਾਂ ਜੀ ਕਿ ਤਕਲੀਫਾਂ ਹੁੰਦੀਆਂ ਨੇ, ਪੰਜਾਬੀ ਹਾਂ, ਸਾਡੇ ਲਈ ਕੋਈ ਤਕਲੀਫ ਨਵੀਂ ਚੀਜ਼ ਨਹੀਂ ਤੇ ਕੋਈ ਵੱਡੀ ਤਕਲੀਫ ਵੱਡੀ ਤਕਲੀਫ ਨਹੀਂ ਹੈ, ਸਿਰਫ ਸਾਨੂੰ ਆਪਣੀ ਸੋਚ ਔਰ ਪਰਸੈਪਸ਼ਨ ਨੂੰ ਬਦਲਣਾ ਪੈਣਾ, ਆਪਾਂ ਉਹ ਤਕਲੀਫ ਦਾ ਮੁੱਦਾ ਹੀ ਖਤਮ ਕਰ ਦਈਏ, ਉਹਦੇ ਲਈ ਥੋੜੀ ਜਿਹੀ ਲੜਾਈ ਲੜੋ, ਮੈਂ ਤੁਹਾਡੇ ਨਾਲ, ਜਿੱਥੇ ਕਾਨੂੰਨ ਦੀ ਲੋੜ ਹੈ, ਜਿੱਥੇ ਟੈਕਨੀਕਲ ਐਕਸਪਰਟਾਈਜ਼ ਦੀ ਲੋੜ ਹੈ, ਤਾਂ ਮੈਂ ਤੁਹਾਡੇ ਨਾਲ ਹਾਂ ਜੀ। ਆਪਾਂ ਇਸ ਗੱਲ ਦੀ ਪਰਸੈਪਸ਼ਨ ਤੋਂ ਡਰ ਕੇ ਆਪਾਂ ਨਕਾਰਾਤਮਕ ਸੋਚ ਨਾ ਬਣਾ ਲਈਏ ਕਿ ਮਸਲੇ ਦੇ ਮਸਲੇ ਆ, ਮਸਲਿਆਂ ਦੇ ਹੱਲ ਲੈ ਗਏ ਨੇ, ਆਪਾਂ ਲੈ ਲਓ ਇਕੱਠੇ ਮਿਲ ਕੇ ਉਹ ਮਸਲੇ ਹੱਲ ਕਰੀਏ। ਸਾਡੇ ਕੋਲ ਚੈਨਲ ਦਾ ਮਾਧਿਅਮ ਹੈਗਾ, ਤੁਸੀਂ ਇਹਨਾਂ ਦੇ ਮਾਧਿਅਮ ਨਾਲ ਸਾਡੇ ਨਾਲ ਜੁੜੇ ਰਹੋ, ਔਰ ਆਪਾਂ ਯਕੀਨ ਹੈ ਮੈਨੂੰ ਕਿ ਆਪਾਂ ਬਹੁਤ ਸਾਰੇ ਮਸਲੇ ਤਾਂ ਬੜੇ ਆਰਾਮ ਨਾਲ ਹੱਲ ਕਰ ਲਾਂਗੇ। ਜੀ ਦੇਖੋ, ਮੈਂ ਗੁਪਤਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਬਹੁਤ ਡੂੰਘੀਆਂ ਗੱਲਾਂ ਅੱਜ ਦੱਸੀਆਂ, ਅਤੇ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ 'ਚ, ਕਿਉਂਕਿ ਇਹ ਨਵੀਂ ਸਰਕਾਰ ਜੋ ਪੰਜਾਬ ਦੀ ਬਣੀ, ਨਵੇਂ ਮੁੱਖ ਮੰਤਰੀ ਬਣੇ, ਉਹਨਾਂ 'ਚ ਮਿਨਿਸਟਰ ਬਣੇ, ਇਹ ਕਾਫੀ ਵਾਰ ਉਹਨਾਂ ਨਾਲ ਰਾਬਤਾ ਕਾਇਮ ਕਰ ਚੁੱਕੇ, ਅਤੇ ਸਾਡੇ NRI ਦੀਆਂ ਜਿਹੜੀਆਂ ਦੁੱਖ ਤਕਲੀਫਾਂ ਉਹਨਾਂ ਨਾਲ ਸਾਂਝੀਆਂ ਵੀ ਕਰ ਚੁੱਕੇ, ਆਪਾਂ ਸਮੇਂ ਸਮੇਂ ਮੁਤਾਬਕ ਇਹਨਾਂ ਤੋਂ ਜਾਣਕਾਰੀ ਲੈਂਦੇ ਰਹਾਂਗੇ।
ਤੇ ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ। ਇਸ ਦੇ ਨਾਲ ਹੀ ਸਾਡੇ ਗੁਰਪ੍ਰੀਤ ਸਿੰਘ ਜੀ ਅਤੇ ਨਾਲ ਲਵਜੋਤ ਸਿੰਘ ਜੀ ਜਿਹੜੇ ਕਿ ਕੈਮਰਾਮੈਨ ਹਨ, ਜਿਹੜੇ ਬੜੀ ਦੂਰੋਂ ਬਟਾਲੇ ਤੋਂ ਚੱਲ ਕੇ ਆ ਕੇ ਇੱਥੇ ਪ੍ਰੋਗਰਾਮ ਜਿਹੜਾ ਇਹ ਰਿਕਾਰਡ ਕੀਤਾ ਗਿਆ ਹੈ। ਸੋ ਪ੍ਰੋਗਰਾਮ ਕਰਦਿਆਂ ਹੋ ਸਕਦਾ ਸਾਡੇ ਕੋਲੋਂ ਕੋਈ ਗਲਤੀ ਵੀ ਹੋ ਗਈ ਹੋਵੇ, ਜਾਂ ਦੱਸਣ 'ਚ ਅਸੀਂ ਪੂਰੇ ਨਾ ਸਕਸੈਸ ਹੋਏ ਹੋਈਏ, ਉਹਦੀ ਅਸੀਂ ਖਿਮਾ ਮੰਗਦੇ ਹਾਂ। ਅਤੇ ਇਸੇ ਤਰ੍ਹਾਂ ਹੀ ਇਹਨਾਂ ਦੇ ਨਾਲ ਅਸੀਂ ਰਾਬਤਾ ਕਾਇਮ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸੇ ਤਰ੍ਹਾਂ ਪ੍ਰੋਗਰਾਮ ਸੰਗਤਾਂ ਨੂੰ, ਦਰਸ਼ਕਾਂ ਨੂੰ ਦਿੰਦੇ ਰਹਾਂਗੇ। ਸੋ ਸੰਗਤ ਟੀਵੀ ਦੇਖਦੇ ਰਹਿਣਾ, ਆਓ ਅੰਤ ਵਿੱਚ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।